सब्सक्राइब करें शरदी कला टाइम टीवी को और लेटेस्ट अपडेट पाने के लिए प्रेस करें बेल आइकन को। शब्द आप जी ने श्रवण किया सी के जिन सिर सोहन पट्टिया मांगी पाए संधूर से सिर काती मुनियन गल विच आवे धूड़। यह सारा कुछ क्यों वापरद, यह सारा कुछ क्यों होया? सतगुरु कहिंदे भी रब नूं भुला के यह सारे ऐशो इशरत विच गलतान सन। जिहड़े सैदपुर दे पठान आ ना, जिन्हां दी जिम्मेदारी बनती सी प्रजा की रखवाली करनी, बाबा नानक जी ने बड़े प्यार नाल उहनां नूं इकट्ठियां करके समझाया सी कि बाबर चढ़ के आ रहे है, बड़ा जालम है, उसकी तलवार ने किसी नूं बख्शना नहीं, अपने बचण दा कोई जतन कर लो, कोई तैयारी कर लो। ते गुरु रूप खालसा जी उन्होंने ये गल कह दिती सी, कहिंदे सानू चिंता करन दी लोड़ ही नहीं आ। सतगुरु हैरान कहिंदे भी क्यों नहीं चिंता करन दी लोड़, दुश्मन सिर ते चढ़ के आया है, मौत सिर ते खड़ी है, तुसी आंदे हो भी चिंता करन दी लोड़ नहीं। कहिंदे हाँ साढ़े कोल बड़े बड़े वड्डे पीर ने, तस्बीहां फेरन वाले ने, माला फेरन वाले ने, जादू मंत्रां वाले ने। कहिंदे ऐ पुरखा जदों साडियां पीरां ने मंत्र मारे माला फेरियां, बाबर दियां फौजां अन्नियां हो जाणगियां। लेकिन ऐसा कुछ ना होया। कोटी हूं पीर वर्ज रहाए जां मीर सुनिया ताया, थान मुकाम जले बिज मंदर मुश मुश कोई रुआया, कोई मुगल ना हुआ अंधा किनै ना परचा लाया। सतगुरु गुरु नानक साहब जी कहिंदे फिर कोई मुगल अंधा नहीं होया, किसी का परचा भाव मंत्र नहीं चलिया, चिट्ठी नहीं चली। अज भी कई बार किसी ने घर का मूर्त करना होवे ना, ते कई बार असीं सतगुरु गुरु ग्रंथ साहब महाराज जी की सवारी जदों लियाने आ, पर नाल नाल घर दियां नुकरां दे विच ना लिखा के किसी दे कोलों कोई मंत्र जंत्र जे टंगे हुंदे बंदियां ने, पता नहीं गुरु ते भरोसा नहीं है शायद, वह मंत्र टंग के बैठे हुंदे ने। हुण सतगुरु ने उहनां नूं समझाया भी इन्हां मंत्रां तंत्रां नाल इन्हां माला नाल कुछ नहीं बनना, जे बचना ते तलवार अपनी त्या जिहड़ी धार आ उहनूं तेज़ करो तां तुहाडा बचा होएगा। ते फिर जदों उन्होंने गुरु की गल सुनी नहीं ना, फिर होया कि जिहड़े ऐशो इशरत विच गलतान सन, जिन्हां नूं ऐश तो बिना दिसदा ही कुछ नहीं सी, खाण पीण विच मशरूफ ने रब का कदे ना नहीं सी लिया, उन्हां दे हालात ये बन गए कि उन्हां दे गल दे विच तूड़ है, जिहड़े सिर सौंदे सन उत्थे मिट्टी पै गई, केस कट दिते गए, इज्जत पत रोल दिती गई बाबर दे सिपाहियां दे द्वारा। सतगुरु कहिंदे तां हुंदा जे बंदा आउण वाले समें दी संभाल ना करे, अगों दे जे चेती है तां कायत मिला सजाए, जे बंदा आउण वाले समें नूं पहला संभाल ले ते फिर सजा नहीं मिलती। हुण इह शब्द जदों उचारण कीता ना, बाबर दे दिल नूं टुंबिया। हुण बाबर सतगुरु साहब जी दे कोलों कुछ पुछदा है, वो आपां सारा सतगुरु जो जवाब देंदे ने ना, जिहड़ा ये शब्द उचारिया जिन सिर सोहन पट्टियां मांगी पाए संधूर, अज सतगुरु कवि संतोख सिंह जी की कलम दे उत्तों सानू सारिया नू दसणगे कि बाबर नू किंज सतगुरु जी ने दसिया भी ये हालात किवें वापरे ने। आओ सारे रल के एक वेरा इन्हां विचारां दी अनंभता तो पहला बख्शो आसीस, फतेह प्रवान करो जी। वाहेगुरु जी का खालसा वाहेगुरु जी की फतेह। चौपाए सुनकर बाबर खरा अगारे, हाथ बंद कै गिरा उचारे। हुण सतगुरु जदों गुरु नानक साहब जी ने यह पावन बचन उचारण किया ना, पहला बड़े ध्यान नाल बड़े प्यार नाल बाबर ने सारा शब्द सुनिया, सुन के ते दोवें हाथ जोड़ के गुरु नानक साहब जी दे सामने खलो के कुछ आखदा है। अर्थ समेत सुनाव हो मोहे, रावर कहन काहे पर होहे। दोवें हाथ जोड़े, दाता तुहाडे बोल बड़े चंगे लगे ने, पर सतगुरु जी कृपा करो भी मैनू ये अर्था नाल समझा दिओ।
इन्दे अर्थ दस दियो भी आप जी कहना की चाहते हो दस की रे हो ए सारे अर्थ मेनू दसो सुन बाबर एह हते पठाना लुटियो सगरो नगर महाना हुण सतगुरु कहिंदे बाबर जे तू इन्दे अर्थ पुछदा ना फिर ध्यान नाल सुन वैसे कुर्बान जाइए गुरु नानक साहब जी तो मुहम्मद इकबाल ने बड़ी प्यारी गल लिखी वह कहिंदा जदों ये सुत्ता सी ना हिंदुस्तान सारा ख्वाबां दे विच पठान भी ख्वाबां च सी ना भी मंत्र चलणगे पीर उठणगे तस्बीहां फिरनगियां बाबर अन्ना हो जाएगा पठाणा नूं ये भुलेखा सी मुगलां दी फौज अन्नी हो जाणी आ हुण सतगुरु गुरु नानक साहब जी ने वह भुलेखा किवें दूर किया बाणी दे राहीं भी इन्हां तंत्रां मंत्रां ते भरोसा करके ना बैठे रहो इन्हां दे नाल बनना कुछ नहीं हाँ लुट्टण दे वास्ते लोग बड़े तरीकियां दे नाल बैठे ने बड़े पाज सतगुरु ने साडे सामने उन्हां लोकां दे रखे ते मुहम्मद इकबाल कहिंदा है दुनिया दे लोको जदों हिंदुस्तान की तमाम आवाम सुती सी इन्हां वहिमां भरमां विच उदों पंजाब की धरती तो एक आवाज उठी जिस आवाज ने इस हिंदुस्तान नूं जीवण दा वल सिखा दिता फिर उठी आखिर सदा तौहीद की पंजाब से एक मरते कामल ने जगाया हिंद को ख्वाब से सुते ही सी ना तलवार अपना फर्ज भुल गए भी शायद कोई देवी प्रगट हो जाएगी कोई रब प्रगट हो जाएगा ते सानू बचा लेगा पर होया नहीं ना ते कोई तस्बी ना कोई जादू मंत्र ना चिट्ठी ना तवीत ना धागा किसी दे काम ना आया ते सतगुरु जी नूं जदों बाबर पुछदा ते सतगुरु गुरु नानक साहब कहिंदे बाबर तेरी जालम तलवार ने बड़े ही पठान मार दिते ने बड़ा कहर कीता सैदपुर दे उत्ते बड़ा कहर कमाया है तू किसे नू भी तेरी तलवार ने छड़िया नहीं बड़े लोग जेडे इनोसेंट सन जिन्हां दा कोई कसूर नहीं सी ना जिन्हों आप इनोसेंट आने ਉਹ ਵੀ ਤੇਰੀ ਇਸ ਤਲਵਾਰ ਦੀ ਭੇਟਾ ਹੋ ਗਏ ਸਭਨ ਕੀ ਨਾਰੀ ਗਹਿਲੀ ਨੇ ਦਲ ਮਹਿ ਆਨ ਕੈਦ ਕਰ ਦੀ ਨੇ ਤੇ ਜੰਗ ਦਾ ਇੱਕ ਅਸੂਲ ਹੈ ਸਿੱਖ ਜੰਗ ਦਾ ਨਹੀਂ ਦੁਨਿਆਵੀ ਜੰਗਾਂ ਦਾ ਇੱਕ ਅਸੂਲ ਹੁੰਦਾ ਵੀ ਜਦੋਂ ਕਿਸੇ ਤੇ ਚੜ੍ਹਾਈ ਕਰਦੇ ਨੇ ਨਾ ਜ਼ਰ ਜ਼ੋਰੂ ਤੇ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ ਜਾਂਦਾ ਹੈ ਜਿੰਨਾ ਕੁ ਵੀ ਕਬਜ਼ਾ ਹੋ ਜਾਏ ਉਹ ਛੱਡਦੇ ਨਹੀਂ ਦਾਵਾ ਪੇਸ਼ ਕਰਦੇ ਨਹੀਂ ਵੀ ਅਸੀਂ ਇਹ ਜਿੱਤਿਆ ਹੋਇਆ खैर सिखा ने कोई जंग किसी की जमीन या जोरू दे उत्ते कब्जा या जर दे उत्ते कब्जा करने वास्ते नहीं सी कीती पर इत्थे गल बाबर दी है सतगुरु कहिंदे गुरु नानक साहब महाराज कहिंदे ने बाबर जिथे तू इन्हां पठाणा नूं मारे है बेदोसे लोकां नूं मारे है उत्थे बहुत सारियां इन्हां दियां इस्त्रियां भी तू बन लईआं ने ਦਲਾਂ ਦੇ ਦਲ ਬਣ ਕੇ ਤੂੰ ਆਪਣੇ ਕੋਲ ਕੈਦ ਕਰ ਲਏ ਹਨ ਕਸ਼ਟ ਸਮਾਂ ਅਬ ਤਿਨ ਪਰ ਆਇਓ ਦੇਖ ਦਸਾ ਅਸ ਸ਼ਬਦ ਅਲਾਇਓ ਕਹਿੰਦੇ ਹੁਣ ਇਹੋ ਜਿਹਾ ਇਹਨਾਂ ਤੇ ਸਮਾਂ ਆਇਆ ਇਹ ਜੇਲ੍ਹ ਵਿੱਚ ਨੇ ਕੈਦ ਵਿੱਚ ਨੇ ਮਾਰੇ ਗਏ ਨੇ ਇਹਨਾਂ ਦੇ ਪਰਿਵਾਰ ਵਿਛੜ ਗਏ ਨੇ ਘਰ ਘਾਟ ਤਬਾਹ ਹੋਏ ਨੇ ਇਹਨਾਂ ਦੇ ਕਿਸੇ ਦੇ ਸਿਰ ਦਾ ਸਾਈ ਨਹੀਂ ਰਿਹਾ ਕਿਸੇ ਦਾ ਭਰਾ ਨਹੀਂ ਰਿਹਾ ਕਿਸੇ ਦਾ ਪੁੱਤ ਨਹੀਂ ਰਿਹਾ ਆਹ ਸਾਰੀ ਦਸ਼ਾ ਦੇਖ ਕੇ ਤੇ ਆਹ ਵਾਲਾ ਜਿਹੜਾ ਸ਼ਬਦ ਸੀ ਨਾ ਉਹ ਮੈਂ ਉਚਾਰਨ ਕੀਤਾ ਹੈ ਜਿਨਕਾ ਸਿਰ ਪਰ ਪਾਟੀ ਸੋ ਹੈ ਮਾਂਗ ਸੰਧੂਰ ਪਾਏ ਮਨ ਮੋਹ ਹੈ ਸੰਗਤ ਜੀ ਸਤਿਗੁਰ ਕਹਿੰਦੇ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਪੱਟੀਆਂ ਭਾਵ ਮੇਢੀਆਂ ਸਨ ਨਿੱਕੀਆਂ ਨਿੱਕੀਆਂ ਮੇਢੀਆਂ ਕੀਤੀਆਂ ਹੋਈਆਂ ਪੱਟੀਆਂ ਕੀਤੀਆਂ ਹੋਈਆਂ ਸਿਰਾਂ ਨੂੰ ਸਵਾਰਿਆ ਹੋਇਆ ਬੜਿਆਂ ਤਰੀਕਿਆਂ ਨਾਲ ਬੜੇ ਹਾਰ ਸ਼ਿੰਗਾਰ ਕੀਤੇ ਨੇ ਅਨੇਕਾਂ ਤਰੀਕਿਆਂ ਦੀਆਂ ਮੇਢੀਆਂ ਕੀਤੀਆਂ ਸਨ ਤੇ ਮਾਂਗ ਦੇ ਵਿੱਚ ਸੰਧੂਰ ਪਾਏ ਹੋਏ ਸਨ ਬੜੇ ਸੋਹਣੇ ਲੱਗਦੇ ਸਨ ਸੋਹਤ ਸਿਰ ਹਿਤ ਭੂਖਨ ਰੂਰਨ ਸੰਗ ਕਤਰਨੀ ਕਤਰਹ ਤੂਰਨ ਉਹਨਾਂ ਦੇ ਇਹਨਾਂ ਪੱਟੀਆਂ ਨਾਲ ਸਜੇ ਹੋਏ ਸਿਰ ਉਹਨਾਂ ਦੇ ਉੱਤੇ ਸਜਾਏ ਹੋਏ ਗਹਿਣੇ ਬੜੇ ਹੀ ਸੋਹਣੇ ਲੱਗਦੇ ਸਨ ਪੱਟੀਆਂ ਨਾਲ ਸਜੇ ਹੋਏ ਸਿਰ ਤੇ ਉੱਤੇ ਸਜਾਏ ਹੋਏ ਗਹਿਣੇ ਬੜੇ ਚੰਗੇ ਲੱਗਦੇ ਸਨ ਬੜੇ ਸੋਹਣੇ ਲੱਗਦੇ ਸਨ ਪਰ ਕੀ ਹੋਇਆ ਅੱਜ ਤੇਰੇ ਸਿਪਾਹੀਆਂ ਨੇ ਕੈਂਚੀਆਂ ਫੜ ਕੇ ਉਹ ਪੱਟੀਆਂ ਜਿਹੜੀਆਂ ਸਨ ਉਹ ਕੱਟ ਦਿੱਤੀਆਂ ਸਿਰ ਮੁੰਨ ਦਿੱਤੇ ਗਏ ਪਾਏ ਬਦਨ ਮਹਿ ਭਸਮ ਬਹੋਰੀ ਕਹਿ ਬਤਾਵੋ ਮਾਇਆ ਔਰੇ ਤੇਰੇ ਸਿਪਾਹੀਆਂ ਨੇ ਬੜਾ ਕਰੂਰ ਜ਼ੁਲਮ ਕੀਤਾ ਇਹਨਾਂ ਲੋਕਾਂ ਦੇ ਉੱਤੇ ਇਹਨਾਂ ਇਸਤਰੀਆਂ ਬੱਚਿਆਂ ਇਹਨਾਂ ਪਠਾਣਾਂ ਦੇ ਉੱਤੇ
ਇਹਨਾਂ ਮਜ਼ਲੂਮਾਂ ਨੂੰ ਫੜ ਕੇ ਜਿੱਥੇ ਇਸਤਰੀਆਂ ਦੇ ਕੇਸ ਕੱਟ ਦਿੱਤੇ ਗਏ, ਮੇਢੀਆਂ ਕੱਟ ਦਿੱਤੀਆਂ ਗਈਆਂ, ਅੱਜ ਉੱਥੇ ਇਹਨਾਂ ਦੇ ਬਦਨ ਦੇ ਉੱਤੇ ਸਵਾਹ ਮਿੱਟੀ ਪਾ ਦਿੱਤੀ ਗਈ ਹੈ, ਧੂੜ ਪਾ ਦਿੱਤੀ ਗਈ ਹੈ, ਅਤੇ ਤੇਰੇ ਸਿਪਾਹੀ ਵਾਰ ਵਾਰ ਜ਼ੁਲਮ ਕਰਕੇ ਪੁੱਛਦੇ ਨੇ ਮਕਸਦ ਕੀ ਹੈ, ਜੋਰੀ ਮੰਗਾ ਦਾਨ ਵੇ ਲਾਲੋ, ਪੁੱਛਦੇ ਨੇ ਵੀ ਕਿੱਥੇ ਹੈ ਮਾਇਆ, ਕਿੱਥੇ ਦੱਬੀ ਹੈ, ਹੋਰ ਦੱਸੋ ਮਾਇਆ ਕਿੱਥੇ ਹੈ। ਜੇ ਮੁਖ ਨਾਨਾ ਬਿੰਜਨ ਖਾਇਓ, ਸ੍ਰੀ ਕਰਤਾਰ ਨਾਮ ਅਲਾਇਓ। ਜਿਹੜੇ ਮੁਖ ਦੇ ਵਿੱਚ ਨਾ ਅਨੇਕਾਂ ਤਰ੍ਹਾਂ ਦੇ ਪਦਾਰਥ ਤੇ ਖਾਧੇ, ਰਸ ਤੇ ਮਾਣੇ ਜੀਭ ਦੇ ਨਾਲ, ਆਨੰਦ ਤੇ ਮਾਣਦੇ ਰਹੇ, ਪ੍ਰਸ਼ਾਦ ਰੱਬ ਨੇ ਦਿੱਤੇ ਖਾਣ ਵਾਸਤੇ, ਉਹ ਪਦਾਰਥ ਜ਼ਰੂਰ ਛਕੇ ਪਰ ਉਸ ਜੀਭ ਦੇ ਨਾਲ ਜਿਹੜੀ ਮਿਲੀ ਸੀ ਨਾ ਰੱਬ ਦਾ ਨਾਂ ਲੈਣ ਵਾਸਤੇ, ਕਦੇ ਮਾਲਕ ਦਾ ਨਾਂ ਨਹੀਂ ਲਿਆ, ਉਸ ਜੀਭ ਦੇ ਨਾਲ ਕਦੇ ਰੱਬ ਦਾ ਸਿਫਤੋ ਸਲਾਹ ਉਹਦੇ ਗੁਣ ਨਹੀਂ ਗਾਏ। ਕਹਿੰਦੇ ਜਿਹਨੇ ਜੀਭ ਦੇ ਨਾਲ ਅਨੇਕਾਂ ਰਸ ਤਾਂ ਭੋਗਦਾ ਰਿਹਾ, ਖਾਣੇ ਤੇ ਪਦਾਰਥ ਤੇ ਤਰ੍ਹਾਂ ਤਰ੍ਹਾਂ ਦੇ ਖਾਂਦਾ ਰਿਹਾ, ਪਰ ਕਦੇ ਰੱਬ ਦਾ ਨਾਂ ਨਹੀਂ ਲਿਆ। ਤੇਹ ਮੁਖ ਵਿਸ਼ਟਾ ਬਾਂਧ ਸੋ ਕਹਿ ਦੇਹੋ ਤਨ ਗਾਡਿਓ ਜੋ। ਹੁਣ ਕੀ ਆਂਦੇ ਨੇ ਸਤਿਗੁਰੂ, ਕਹਿੰਦੇ ਫਿਰ ਅੱਜ ਉਹਨਾਂ ਮੁਖ ਦੇ ਵਿੱਚ ਜਿੱਥੇ ਕਦੇ ਪਦਾਰਥ ਪਾਏ ਜਾਂਦੇ ਸੀ ਨਾ, ਅੱਜ ਵਿਸ਼ਟਾ ਗੰਦਗੀ ਪਾਈ ਗਈ, ਅੱਜ ਜ਼ਹਿਰ ਪਾਇਆ ਗਿਆ ਹੈ। ਮਕਸਦ ਕੀ ਹੈ? ਜ਼ਲੀਲ ਕੀਤਾ ਜਾ ਰਿਹਾ, ਵੀ ਜਿੱਥੇ ਵੀ ਮਾਇਆ ਤੁਸੀਂ ਦੱਬ ਕੇ ਰੱਖੀ ਆ ਨਾ, ਅੱਜ ਵਾਂਗਰਾਂ ਬੈਂਕ 'ਤੇ ਹੈ ਨਹੀਂ ਸੀ, ਲੋਕੀ ਅਕਸਰ ਘਰਾਂ ਵਿੱਚ ਦੱਬ ਦਿੰਦੇ ਸਨ। ਕਹਿੰਦੇ ਵੀ ਉਹ ਮਾਇਆ ਜਿਹੜੀ ਤੁਸੀਂ ਛੁਪਾ ਕੇ ਰੱਖੀ ਹੈ, ਲੁਕੋ ਕੇ ਰੱਖੀ ਹੈ, ਦੱਬ ਕੇ ਰੱਖੀ ਹੈ, ਉਸ ਮਾਇਆ ਦੇ ਬਾਰੇ ਸਾਨੂੰ ਦੱਸੋ। ਮੰਦਰ ਸੁੰਦਰ ਮਹਿ ਦਿਨ ਰਹਿਣਾ, ਰਹਿਤ ਸਦਾ ਸੰਤ ਪਿਖੈ ਨਾ ਨੈਣਾ। ਜਿਹੜੇ ਮੰਦਰ ਦੇ ਵਿੱਚ, ਜਿਹੜੇ ਘਰ ਦੇ ਵਿੱਚ ਸੁੱਖ ਦੇ ਨਾਲ ਰਹਿਣ ਤੇ ਦਿਨ ਬਤੀਤ ਕਰਦੇ ਸਨ, ਜਿੱਥੇ ਆਨੰਦ ਨਾਲ ਰਹਿੰਦੇ ਸੀ, ਜਿੱਥੇ ਅਨੇਕਾਂ ਆਨੰਦ ਮਾਣੇ, ਜਿੱਥੇ ਬੜੀ ਖੁਸ਼ੀ ਨਾਲ ਰਹਿ ਕਰਦੇ ਸਨ, ਅੱਜ ਇਹ ਲੋਕਾਂ ਨੂੰ ਉਸ ਮੰਦਰ ਦੇ ਵਿੱਚ ਰਹਿਣਾ, ਉਹਦੇ ਲਾਗੇ ਖਲੋਣਾ ਵੀ ਨਸੀਬ ਨਹੀਂ ਹੁੰਦਾ। ਬੈਸਨ ਮਿਲੈ ਨਸੋ ਅਬ ਪਾਸੇ, ਐਸੋ ਪ੍ਰਾਪਤ ਭਾ ਦੁੱਖ ਰਾਸੇ। ਕਹਿੰਦੇ ਹੁਣ ਮੰਦਰ ਦੇ ਲਾਗੇ ਵੀ ਨਹੀਂ ਜਾਣ ਦਿੱਤਾ ਜਾਂਦਾ, ਹੁਣ ਕੈਦ ਕੀਤਾ ਨਾ, ਇਕੱਠਿਆਂ ਕਰਕੇ ਰੱਖਿਆ ਹੋਇਆ ਹੈ, ਹੁਣ ਬੈਠਣ ਨੂੰ ਵੀ ਨਹੀਂ ਮਿਲਦਾ। ਕਦੇ ਤੇ ਸੇਜਾ ਦਾ ਆਨੰਦ ਮਾਣਦੇ ਸੀ, ਮਖਮਲੀ ਬਿਸਤਰੇ ਸਨ, ਘਰ ਬਾਰ ਸੀ, ਧੀਆਂ ਪੁੱਤਰ ਪਤੀ ਲਾਗੇ ਸਨ, ਬਾਗ ਪਰਿਵਾਰ ਲਾਗੇ ਸੀ, ਪਰ ਅੱਜ ਲਾਗੇ ਕੋਈ ਨਹੀਂ। ਹੁਣ ਬੰਨੀਆਂ ਹੋਈਆਂ ਨੇ, ਜੇਲ੍ਹ ਦੇ ਵਿੱਚ ਨੇ, ਤੇ ਬਹਿਣ ਵਾਸਤੇ ਵੀ ਥਾਂ ਟਿਕਾਣਾ ਨਹੀਂ ਮਿਲ ਰਿਹਾ। ਇਹੋ ਜਿਹਾ ਦੁੱਖ ਜਿਹੜਾ ਆ, ਉਹ ਤੇਰੇ ਸਿਪਾਹੀ ਇਹਨਾਂ ਮਜ਼ਲੂਮਾਂ ਨੂੰ ਦੇ ਰਹੇ ਹਨ। ਵਾਹਿਗੁਰੂ ਜੋ ਕਰਨੇ ਹਾਰਾ, ਤਿਸ ਕੋ ਬੰਧਨ ਬਾਰੰਬਾਰਾ। ਕਹਿੰਦੇ ਜਿਹੜਾ ਮਾਲਕ ਸਾਰਾ ਕੁਝ ਕਰਨ ਵਾਲਾ ਨਾ, ਇਹ ਸਿੱਖਾ ਉਹਨੂੰ ਵਾਰ ਵਾਰ ਨਮਸਕਾਰ ਕਰ, ਉਹਦੀ ਖੇਡ ਦਾ ਪਤਾ ਹੀ ਨਹੀਂ ਆ। ਰਾਜਾ ਸ਼ਰਮ ਮਿਤ ਨਹੀਂ ਜਾਨੀ ਤੇਰੀ, ਤੇਰੇ ਸੰਤਨ ਕੀ ਹੋ ਚੇਰੀ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ, ਬਸਤੋ ਹੋਏ ਹੋਏ ਸੋ ਉਜਰ, ਉਜਰ ਹੋਏ ਸੋ ਬਸੈ। ਉਹਦੀ ਖੇਡ ਦਾ ਪਤਾ ਥੋੜ੍ਹੀ ਹੈ। ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜ੍ਹੇ ਆਕਾਸ਼ ਗਿਰਾਵੈ। ਉਸ ਰੱਬ ਦਾ ਤੇ ਪਤਾ ਨਹੀਂ ਕਦੋਂ ਉਹਨੇ ਪਲਟਾ ਲੈ ਆਉਣਾ, ਕਦੋਂ ਉਹਨੇ ਜ਼ਮੀਨ ਤੋਂ ਚੁੱਕ ਕੇ ਅਸਮਾਨ ਤੇ ਬੰਦੇ ਨੂੰ ਪਹੁੰਚਾ ਦੇਣਾ, ਕਦੋਂ ਅਸਮਾਨ ਤੇ ਬੈਠੇ ਹੋਏ ਨੂੰ ਉਹਨੇ ਥੱਲੇ ਲੈ ਆਉਣਾ। ਇਸ ਕਰਕੇ ਕਦੇ ਵੀ ਪਦਾਰਥਾਂ ਮਾਇਆ ਦੇ ਮੋਹ ਵਿੱਚ ਉਸ ਰੱਬ ਨੂੰ ਨਾ ਭੁੱਲ ਜਾਇਓ, ਉਹ ਮਾਲਕ ਹਮੇਸ਼ਾ ਚੇਤੇ ਰੱਖਣਾ ਚਾਹੀਦਾ ਹੈ। ਸਭ ਕੀ ਆਦਿ ਪੁਰਖ ਅਵਿਨਾਸ਼ੇ, ਕਿਸ ਬਿਦ ਅੰਤ ਨ ਪਾਇਆ ਜਾਸੇ। ਕਹਿੰਦੇ ਜਿਹੜੇ ਸਾਰਿਆਂ ਦਾ ਆਦਿ ਆ, ਤੁਹਾਡਾ ਮੇਰਾ, ਜਿੱਥੇ ਵੀ ਕੋਈ ਬੈਠਾ ਨਾ, ਸਮੁੱਚੀ ਕਾਇਨਾਤ ਕੁਦਰਤ, ਇਹ ਸਾਰੇ ਦਾ ਆਦਿ ਉਹ ਪ੍ਰਭ ਜੀ ਆਪ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਣ ਡਿੱਠੋ ਚਾਉ, ਦਾਤਾ ਕਰਤਾ ਆਪ ਤੂੰ ਤੁਸ ਦੇਵੈ ਕਰੈ ਪਸਾਉ। ਉਹ ਕਰਤਾ ਆਪ ਹੈ, ਉਹ ਬਣਾਉਣ ਵਾਲਾ ਆਪ ਹੈ, ਉਸ ਮਾਲਕ ਦਾ ਅੰਤ ਨਹੀਂ ਪਾਇਆ ਜਾ ਸਕਦਾ। ਕਰ ਕਰ ਵੇਖ ਚੋਜ ਕਨੇਰੇ, ਜਿਉ ਚਾਹਤ ਤਿਉ ਕਰ ਬਿਨ ਦੇਰੇ। ਕਹਿੰਦੇ ਉਹ ਮਾਲਕ ਨਾ ਬੜਾ ਪਿਆਰਾ ਹੈ, ਬਖਸ਼ੰਦਾ ਹੈ, ਇਹ ਸਾਰੇ ਚੋਜ ਉਹ ਆਪ ਕਰਕੇ ਵੇਖ ਰਹੇ ਹੈ। ਉਹ ਚੋਜੀ ਪ੍ਰੀਤਮ ਹੈ, ਉਹਨੂੰ ਇਸੇ ਕਰਕੇ ਚੋਜੀ ਕਿਹਾ ਜਾਂਦਾ ਹੈ। ਉਹ
ਆਪ ਸਾਰਾ ਕੁਝ ਕਰਕੇ ਵੇਖਦਾ ਹੈ ਕਦੋਂ ਉਹਨੇ ਕੀ ਕਰ ਦੇਣਾ, ਉਹਨੇ ਇੱਕ ਸਕਿੰਟ ਨਹੀਂ ਲਾਉਣਾ, ਜੋ ਉਹਦੀ ਮਰਜ਼ੀ ਹੋਏਗੀ ਉਹ ਸਕਿੰਟ ਤੋਂ ਵੀ ਪਹਿਲਾਂ ਕਰ ਦਿੰਦਾ ਹੈ। ਜਬ ਇਨ ਅੰਗ ਨਾ ਭਏ ਬਿਆਹ, ਸੋਹਤ ਭਰਤਾ ਬੈਠੇ ਪਾਹ। ਜਦੋਂ ਆਹ ਇਸਤਰੀਆਂ ਜਿਹੜੀ ਅੱਜ ਤੇਰੀ ਕੈਦ ਵਿੱਚ ਨੇ, ਜਿਨ੍ਹਾਂ ਦੇ ਇਹ ਮੰਦੜੇ ਹਾਲ ਆ, ਇਹ ਕਿਸੇ ਵੇਲੇ ਇਹ ਸੋਹਣੀਆਂ ਇਸਤਰੀਆਂ ਜਦੋਂ ਵਿਆਹ ਕੇ ਆਈਆਂ ਸਨ, ਇਹਨਾਂ ਦੇ ਪਤੀ ਇਹਨਾਂ ਦੇ ਕੋਲ ਬੈਠੇ ਹੋਏ ਸਨ, ਇਹ ਉਹਨਾਂ ਦੇ ਪਾਸ ਬੈਠੀਆਂ ਬੜੀਆਂ ਸੋਹਣੀਆਂ ਲੱਗਦੀਆਂ ਸਨ। ਹਿੰਡੋਲਨ ਪਰ ਚੜ੍ਹ ਕਰ ਆਈ, ਪ੍ਰਥਮ ਬਦਨ ਮਹਿ ਪਾਏ ਮਿਠਾਈ। ਕਹਿੰਦੇ ਹਿੰਡੋਲ ਭਾਵ ਡੋਲੀ ਚੜ੍ਹ ਕੇ ਵਿਆਹ ਕੇ ਇਹ ਇੱਥੇ ਆਈਆਂ ਸਨ। ਡੋਲੀ ਚੜ੍ਹ ਕੇ ਬੜੀਆਂ ਕੀਮਤੀਆਂ ਡੋਲੀਆਂ ਦੇ ਵਿੱਚ ਇਹ ਬਹਿ ਕੇ ਆਈਆਂ, ਬੜੇ ਕੀਮਤੀ ਇਹਨਾਂ ਨੂੰ ਤੋਹਫੇ ਦਿੱਤੇ ਗਏ ਸਨ। ਇਹ ਹਿੰਡੋਲੀਆਂ ਤੇ ਚੜ੍ਹ ਕੇ ਤੇ ਫਿਰ ਇਸ ਥਾਂ ਤੇ ਆਈਆਂ, ਤੇ ਜਦੋਂ ਇਹਨਾਂ ਦਾ ਗ੍ਰਹਿ ਪ੍ਰਵੇਸ਼ ਕੀਤਾ ਗਿਆ, ਭਾਵ ਜਦੋਂ ਇਹ ਨਵੀਆਂ ਵਿਆਹ ਕੇ ਆਈਆਂ ਸਨ, ਤੇ ਇਹਨਾਂ ਦੇ ਮੁੱਖ ਵਿੱਚ ਵਧੀਆ ਵਧੀਆ ਮਠਿਆਈਆਂ ਪਦਾਰਥ ਜਿਹੜੇ ਹਨ ਉਹ ਪਾਏ ਗਏ ਸਨ। ਵਾਰ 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 ਵਰ ਵਾਰੀ ਪੀ ਵਹ ਹੋਤ ਹਰਖ ਔਰ ਭਾਰੀ। ਕਹਿੰਦੇ ਫਿਰ ਅਕਸਰ ਜਦੋਂ ਹੁਣ ਤੁਸੀਂ ਵੇਂਦੇ ਹੋ ਨਾ ਵੀ ਜਦੋਂ ਲੜਕਾ ਤੇ ਲੜਕੀ ਵਿਆਹ ਕੇ ਆਉਂਦੇ ਨੇ, ਤੇ ਜਿਹੜੀ ਲੜਕੀ ਦੀ ਸੱਸ ਹੈ ਲੜਕੇ ਦੀ ਮਾਂ ਆ ਉਹ ਘਰੇ ਆਏ ਤੇ ਪਾਣੀ ਵਾਰਦੀ ਹੈ, ਉਹ ਕਿੰਨੀ ਵਾਰਾਂ ਪਾਣੀ ਵਾਰ ਵਾਰ ਕੇ ਪੀਂਦੀ ਹੈ। ਕਵੀ ਸੰਤੋਖ ਸਿੰਘ ਜੀ ਕਹਿੰਦੇ ਜਦ ਇਹ ਵਿਆਹ ਕੇ ਆਈਆਂ ਸਨ ਤੇ ਇਹਨਾਂ ਦੇ ਸਿਰ ਤੋਂ ਪਾਣੀ ਵਾਰ ਵਾਰ ਕੇ ਪਾਣੀ ਜਿਹੜਾ ਸੀ ਉਹ ਪੀਤਾ ਗਿਆ ਸੀ। ਦਾਸੇ ਬਿਜਨਾ ਫੇਰਹ ਤਾਹੇ, ਦਰਪਨ ਬੀਚ ਲਗੇ ਹੈ ਜਾਹੇ। ਜਿਹੜੀਆਂ ਇਹਨਾਂ ਦੀਆਂ ਦਾਸੀਆਂ ਸਨ, ਸੇਵਕਾਂ ਸਨ, ਉਹਨਾਂ ਨੇ ਹੱਥ ਵਿੱਚ ਪੱਖੇ ਫੜੇ ਨੇ, ਇਹਨਾਂ ਨੂੰ ਪੱਖਾ ਪਈਆਂ ਫੇਰਦੀਆਂ ਨੇ, ਪੱਖਾ ਕੀਤਾ ਜਾ ਰਿਹਾ ਹੈ। ਨਵੀਆਂ ਵਿਆਹ ਕੇ ਆਈਆਂ ਨੇ, ਸੇਵਾ ਹੋ ਰਹੀ, ਪੱਖੇ ਫੇਰੇ ਜਾ ਰਹੇ, ਤੇ ਉਹ ਪੱਖੇ ਜਿਨ੍ਹਾਂ ਨੂੰ ਛੋਟੇ ਛੋਟੇ ਸੀਸੇ ਲੱਗੇ ਹਨ। ਝਮਕਤ ਤੇ ਦੁੱਤ ਹੋਤ ਵਿਸਾਲਾ, ਬਹੁਤ ਬਿਲੋਕ ਮਿਲ ਤੇ ਕਾਲਾ। ਕਹਿੰਦੇ ਜਦੋਂ ਉਹ ਪੱਖਾ ਝਲਦੀਆਂ ਨੇ ਨਾ, ਉਹਨਾਂ ਦੀ ਲਿਸ਼ਕ ਪੈਂਦੀ ਹੈ, ਚਮਕ ਪੈਂਦੀ ਹੈ, ਤੇ ਉਹ ਸਾਰਾ ਨਜ਼ਾਰਾ ਉਸ ਵੇਲੇ ਪਤੀ ਲਾਗੇ ਹੈ, ਅਨੇਕਾਂ ਸ਼ਗਨ ਮਨਾਏ ਜਾ ਰਹੇ ਨੇ, ਦਾਸੀਆਂ ਪੱਖੇ ਪਈਆਂ ਝਲਦੀਆਂ ਨੇ, ਪੱਖਿਆਂ ਨੂੰ ਨਿੱਕੇ ਨਿੱਕੇ ਸ਼ੀਸ਼ੇ ਲੱਗੇ ਆ, ਉਹਨਾਂ ਦੀ ਚਮਕ ਪੈਂਦੀ ਆ, ਇਹ ਸਾਰਾ ਨਜ਼ਾਰਾ ਉਸ ਵੇਲੇ ਦਾ ਬੜਾ ਸੋਹਣਾ ਲੱਗਦਾ ਹੈ। ਦੋਹਰਾ ਖਾਵਤ ਖਾਰਕ ਗਰੇ ਪੁਨ ਲੈ ਕਰ ਭਰਤੇ ਪਾਸ। ਕਵੀ ਜੀ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਇਹ ਹਾਲ ਦੱਸ ਰਹੇ ਨੇ, ਇਹਨਾਂ ਨੂੰ ਰੱਬ ਚੇਤੇ ਨਹੀਂ ਸੀ, ਇਹ ਇਸੇ ਤਰ੍ਹਾਂ ਐਸ਼ੋ ਇਸ਼ਰਤ ਵਿੱਚ ਗਲਤਾਨ ਸਨ। ਕਹਿੰਦੇ ਖਾਵਤ ਇਹ ਖਾ ਰਹੀਆਂ ਨੇ, ਗਿਰੀ ਸ਼ੁਹਾਰੇ ਲੈ ਕੇ ਅਨੇਕਾਂ ਤਰੀਕਿਆਂ ਦੇ ਪਦਾਰਥ ਇਹ ਆਪਣੇ ਪਤੀ ਪਾਸੋਂ ਲੈ ਕੇ ਤੇ ਛਕ ਰਹੀਆਂ ਹਨ। ਸੇਜਾ ਮਾਨ ਹੈ ਭਾਵ ਤੇ ਬਿਲਸਤ ਬਹੁਤ ਬਿਲਾਸ, ਤੇ ਮਨ ਪਾਉਂਦੀਆਂ ਸੇਜਾ ਮਾਨ ਰਹੀਆਂ ਨੇ, ਮਨ ਪਾਉਂਦੇ ਇਹ ਖੇਡ ਕੋਤਕ ਕਰ ਰਹੇ ਆ, ਮਨ ਪਾਉਂਦੀਆਂ ਸੇਜਾ ਮਾਣ ਕੇ ਆਪਣੇ ਮਨ ਵਿੱਚ ਬੜੇ ਖੁਸ਼ ਹੋ ਰਹੇ ਨੇ, ਆਨੰਦ ਪਏ ਮਾਣਦੇ ਹਨ। ਚੌਪਏ ਅਬ ਪਾਥਰ ਤਿਨ ਕੇ ਘਰ ਪਾਵਹਿ, ਮੋਤਨ ਮਾਲ ਟੂਟ ਕਰ ਜਾਵਹਿ। ਜਿਹੜੇ ਗਲਾਂ ਦੇ ਵਿੱਚ ਕਦੇ ਬੜੀਆਂ ਕੀਮਤੀ ਮੋਤੀ ਦੀਆਂ ਮਾਲਾਂ ਪਈਆਂ ਸਨ, ਜਿਨ੍ਹਾਂ ਨੂੰ ਬੜੇ ਕੀਮਤੀ ਤੋਹਫੇ ਮਿਲੇ ਸਨ, ਹਾਰ ਮਿਲੇ ਸਨ, ਉਹਨਾਂ ਦੇ ਗਲ ਵਿੱਚ ਸਜਦੇ ਸਨ, ਕਹਿੰਦੇ ਅੱਜ ਉਹ ਸਾਰੀਆਂ ਮੋਤੀਆਂ ਦੀਆਂ ਮਾਲਾਂ ਟੁੱਟ ਗਈਆਂ, ਉਹ ਖਿਲਰ ਗਈਆਂ, ਮਣਕਾ ਖਿਲਰਿਆ ਫਿਰਦਾ ਹੈ, ਅੱਜ ਗਲ ਦੇ ਵਿੱਚ ਨਿੱਕੇ ਨਿੱਕੇ ਪੱਥਰ ਜਿਹੜੇ ਨੇ ਉਹ ਪਏ ਹੋਏ ਹਨ। ਜੋ ਬਨ ਦਰਬ ਦੋ ਸੁਖਦਾਏ, ਤਿੰਨ ਤੇ ਅਬ ਬਹੁਤੇ ਦੁੱਖ ਪਾਈ। ਜੋਬਨ ਦਰਬ, ਜੋਬਨ ਜਵਾਨੀ, ਦਰਬ ਮਾਇਆ, ਬੰਦੇ ਨੂੰ ਜਵਾਨੀ ਦੇ ਜੋਸ਼ ਵਿੱਚ ਵੀ ਅੱਗੇ ਕੁਝ ਨਹੀਂ ਜੇ ਦਿਸਦਾ, ਤੇ ਮਾਇਆ ਦੇ ਅਹੰਕਾਰ ਵਿੱਚ ਵੀ ਬੰਦੇ ਨੂੰ ਦਿਸਦਾ ਕੁਝ ਨਹੀਂ ਜੀ। ਜੇ ਤੇ ਇਹ ਦੋਵੇਂ ਚੀਜ਼ਾਂ ਦੇ ਵਿੱਚ ਬੰਦਾ ਰੱਬ ਨੂੰ ਚੇਤੇ ਰੱਖੇ ਤੇ ਫਿਰ ਤਾਂ ਇਹ ਕਦੇ ਖਵਾਰ ਨਹੀਂ ਹੋ ਸਕਦਾ, ਪਰ ਅਕਸਰ ਇਹ ਖਵਾਰ ਹੁੰਦਾ ਹੀ ਇਹਨਾਂ ਦੋਵਾਂ ਵਾਲੇ, ਇੱਕ ਚੜ੍ਹਦੀ ਜਵਾਨੀ ਹੋਵੇ ਤੇ ਇੱਕ ਮਾਇਆ ਬਹੁਤੀ ਆ ਜਾਏ ਨਾ, ਫਿਰ ਵੀ ਬੰਦਾ ਖੱਜਲ ਖੁਆਰ ਹੁੰਦਾ। ਜਿਹੜੀ ਮਾਇਆ ਤੇ ਜਵਾਨੀ ਨੇ ਰੰਗ ਲਾ ਕੇ ਰੱਖਿਆ ਸੀ ਨਾ,
ਅੱਜ ਉਹੀ ਇਹਨਾਂ ਦੀ ਖਵਾਰੀ ਦਾ ਕਾਰਨ ਬਣ ਗਈ। ਤਰੁਣ ਬੈਸ ਪੁਨ ਜੇ ਤਨਵਾਨਾ, ਤਿਨ ਗਹਿ ਦਇਓ ਸਾਸਨਾ ਦਾਨਾ। ਜਿਹੜੀਆਂ ਜਵਾਨ ਇਸਤਰੀਆਂ ਸਨ ਉਹਨਾਂ ਨੂੰ ਵੱਖ ਕੀਤਾ ਗਿਆ, ਉਹਨਾਂ ਨੂੰ ਫੜਿਆ ਗਿਆ ਤੇ ਦੰਡ ਦਿੱਤਾ ਗਿਆ। ਦੰਡ ਕੀ ਹੈ? ਉਹਨਾਂ ਨੂੰ ਅਨਾਜ ਪੀਸਣ ਵਾਸਤੇ ਦੇ ਦਿੱਤਾ ਗਿਆ ਹੈ, ਉਹ ਜਵਾਨ ਇਸਤਰੀਆਂ, ਕਿਉਂਕਿ ਧਨ ਜੋਬਣ ਦੋਵੇਂ ਵੈਰੀ ਹੋਏ, ਜਿੰਨੀ ਰੱਖੇ ਰੰਗ ਲਾਏ। ਜਿਹਨੇ ਰੰਗ ਲਾ ਕੇ ਰੱਖਿਆ ਸੀ ਨਾ ਧਨ ਨੇ ਤੇ ਜੋਬਣ ਨੇ, ਅੱਜ ਉਹ ਦੋਵੇਂ ਵੈਰੀ ਹੋ ਗਏ। ਧਨ ਨੇ ਹਮਲਾ ਕਰਵਾਇਆ ਤੇ ਜੋਬਣ ਨੇ ਉਹ ਤਾੜਨਾ, ਉਹ ਸਜ਼ਾ ਜਿਹੜੀ ਆ ਨਾ ਉਹ ਦੇਣ ਦਾ ਜੋਬਣ ਕਾਰਨ ਬਣ ਗਿਆ। ਅੱਜ ਉਹ ਸਾਰੀਆਂ ਤਰੁਣ ਭਾਵ ਜਵਾਨ ਇਸਤਰੀਆਂ ਨੂੰ ਇਕੱਠੀਆਂ ਕਰਕੇ ਸਜ਼ਾ ਦੇ ਰੂਪ ਦੇ ਵਿੱਚ ਉਹਨਾਂ ਨੂੰ ਅਨਾਜ ਪੀਸਣ ਵਾਸਤੇ ਦਿੱਤਾ ਗਿਆ। ਕਹੈ ਔਰ ਦੇਵੋ ਸਭ ਮਾਇਆ, ਦੂਤਨ ਬਾਂਧੀ ਪੱਤ ਗਵਾਇਆ। ਹੁਣ ਜਿਹੜੇ ਮੁਗਲ ਸਿਪਾਹੀ ਨੇ, ਬਾਬਰ ਦੇ ਸਿਪਾਹੀ ਨੇ, ਉਹ ਦੂਤ ਨੇ, ਦੂਤਾਂ ਨੂੰ ਫਰਮਾਇਆ ਲੈ ਚੱਲੇ ਪੱਤ ਗਵਾਏ। ਉਹ ਮਾਇਆ ਮੰਗਦੇ ਨੇ, ਇੱਜਤਾਂ ਦਾ ਖਿਲਵਾੜ ਹੋ ਰਿਹਾ, ਲੀਰੋ ਲੀਰ ਕਰ ਦਿੱਤੀਆਂ ਗਈਆਂ ਇੱਜਤਾਂ, ਪੱਤ ਗਵਾ ਦਿੱਤੀ ਗਈ, ਬੇਪੱਤੀ ਹੋਈ ਤੇ ਨਾਲ ਨਾਲ ਮਾਇਆ ਮੰਗਦੇ। ਸਿੰਘ ਜੀ, ਆ ਪਿੱਛੇ ਜੇ ਬੜਾ ਰੋਲਾ ਪਿਆ ਜੰਗ ਦਾ, ਇੱਕ ਬੇਨਤੀ ਕਰਨੀ ਚਾਹੁੰਦਾ। ਜੰਗ ਕਹਿਣਾ ਬੜਾ ਸੌਖਾ ਹੈ, ਪਰ ਜੰਗ ਦੇ ਜਿਹੜੇ ਤਜ਼ਰਬੇ ਨੇ ਨਾ ਉਹ ਬੜੇ ਮਾੜੇ ਹੁੰਦੇ, ਰਿਜ਼ਲਟ ਬੜਾ ਮਾੜਾ ਹੁੰਦਾ। ਕਮਰਿਆਂ ਵਿੱਚ ਬਹਿ ਕੇ ਜੰਗ ਦਾ ਰੋਲਾ ਪਾਈ ਜਾਣਾ ਵੀ ਕਰ ਦਿਓ ਹਮਲਾ, ਕਰ ਦਿਓ ਹਮਲਾ, ਕੋਈ ਗੱਲ ਨਹੀਂ, ਡਫਲਾਣਾ ਡਰ ਗਿਆ, ਇਹ ਹੋ ਗਿਆ ਜੀ, ਵੋ ਹੋ ਗਿਆ, ਅੱਜ ਲਾ ਦਿਓ ਜੰਗ, ਕੱਲ੍ਹ ਨੂੰ ਲਾ ਦਿਓ, ਚੜ੍ਹਾਈ ਕਰ ਦਿਓ। ਕਦੇ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਮਾਵਾਂ ਦੇ ਪੁੱਤ ਬਾਰਡਰ 'ਤੇ ਖਲੋਤੇ ਨੇ ਨਾ, ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਅਜੇ ਤੱਕ ਹੰਝੂ ਨਹੀਂ ਪੂੰਝੇ ਗਏ, ਜਿਨ੍ਹਾਂ ਦੇ ਪੁੱਤ ਨੌਕਰੀ ਦੇ ਵਾਸਤੇ ਬਾਰਡਰ 'ਤੇ ਪਹੁੰਚੇ ਸੀ ਪਰ ਘਰ ਮੁੜੇ ਨਹੀਂ। ਜੰਗ ਦੇ ਨਤੀਜੇ ਕੀ ਨੇ ਇਹ ਉਹਨਾਂ ਨੂੰ ਪੁੱਛ ਕੇ ਦੇਖਣਾ ਚਾਹੀਦਾ। ਘਰ ਬਹਿ ਕੇ ਇਸੀ ਕਮਰਿਆਂ ਵਿੱਚ ਬਹਿ ਕੇ ਬੜੇ ਵੱਡੇ ਵੱਡੇ ਦਾਅਵੇ ਕਰਨੇ ਬੜੇ ਸੌਖੇ ਨੇ, ਪਰ ਜੰਗ ਦਾ ਨਤੀਜਾ ਕਦੇ ਵੀ ਚੰਗਾ ਨਹੀਂ ਨਿਕਲਦਾ। ਮੈਂ ਇਹ ਵੀ ਨਹੀਂ ਕਹਿੰਦਾ ਵੀ ਜੇ ਜੰਗ ਦਾ ਨਤੀਜਾ ਚੰਗਾ ਨਾ ਨਿਕਲੇ, ਦੁਸ਼ਮਣ ਵਧੀ ਕੀ ਕਰੀ ਜਾਏ ਤੇ ਚੁੱਪ ਕਰਕੇ ਵੀ ਬਹਿ ਜਾਣਾ ਚਾਹੀਦਾ। ਸਿੱਖ ਨੂੰ ਤੇ ਹੁਕਮ ਹੈ, ਚੂੰਕਰ ਅਜ਼ ਹਮਾ ਹਿਲ ਤੇ ਦਰ ਗਜਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਪਰ ਹੋਛੇ ਹੋ ਜਾਣਾ ਵੀ ਕੋਈ ਇਸ ਮਸਲੇ ਦਾ ਹੱਲ ਨਹੀਂ ਹੁੰਦਾ, ਕੁਝ ਮਸਲੇ ਜਿਹੜੇ ਨੇ ਉਹ ਬਹਿ ਕੇ ਵੀ ਨਿਬੇੜੇ ਜਾ ਸਕਦੇ ਨੇ। ਖੈਰ, ਜੰਗ ਦਾ ਜੋ ਮਾਹੌਲ ਬਣਿਆ, ਜੋ ਉਸ ਵੇਲੇ ਬਤੀਤ ਹੋਈ ਸੈਦਪੁਰ ਐਮਨਾਬਾਦ ਦੇ ਪਠਾਨ ਇਸਤਰੀਆਂ ਬੱਚਿਆਂ ਦੇ ਨਾਲ, ਉਹ ਸਾਰੇ ਹਾਲਾਤ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਸਾਡੇ ਸਾਹਮਣੇ ਰੱਖਿਆ ਵੀ ਉਹਨਾਂ ਦੀਆਂ ਕਿਵੇਂ ਇੱਜ਼ਤਾਂ ਤੱਕ ਜਿਹੜੀਆਂ ਸਨ ਇਸ ਜੰਗ ਨੇ ਰੋਲ ਦਿੱਤੀਆਂ। ਜੋ ਬਿਦ ਵਾਹਿਗੁਰੂ ਕੋ ਭਾਏ, ਦੇ ਸਜਾਏ ਕਿਦੋ ਵਡਿਆਏ। ਉਹ ਮਾਲਕ ਨੂੰ ਜੋ ਚੰਗਾ ਲੱਗਦਾ ਨਾ ਉਹ ਉਹੀ ਕਰਦਾ ਹੈ, ਉਹਨੂੰ ਜੇ ਚੰਗਾ ਲੱਗੇ ਵਡਿਆਈ ਦੇਣੀ ਹੈ ਉਹ ਵਡਿਆਈ ਦਿੰਦਾ ਹੈ, ਜੇ ਉਹਨੂੰ ਚੰਗਾ ਲੱਗੇ ਖੁਆਰ ਕਰਨਾ ਤੇ ਫਿਰ ਉਹ ਖੁਆਰ ਵੀ ਕਰ ਦਿੰਦਾ। ਇਹ ਸਭ ਉਸ ਮਾਲਕ ਦੀ ਰਜ਼ਾ ਹੈ, ਉਸਨੇ ਕਦੋਂ ਕਿਹਨੂੰ ਵਡਿਆਈ ਦੇਣੀ ਹੈ, ਕਿਹਨੂੰ ਖੁਆਰ ਕਰਨਾ ਹੈ, ਇਹ ਉਸੇ ਨੂੰ ਪਤਾ ਹੈ। ਤੇੜ ਪਟੰਬਰ ਸਿਰ ਜਰ ਤਾਰੀ, ਸੂਛਮ ਉਦਰ ਪਾਨ ਅਨੁਹਾਰੇ। ਜਿਨ੍ਹਾਂ ਦੇ ਤੇੜ ਭਾਵ ਲੱਕ ਦੇ ਨਾਲ ਰੇਸ਼ਮੀ ਵਸਤਰ ਬੰਨੇ ਹੋਏ ਸਨ, ਜਿਨ੍ਹਾਂ ਦੇ ਸਿਰ ਦੇ ਉੱਤੇ ਦੁਪੱਟੇ, ਸਿਰ ਦੇ ਉੱਤੇ ਜਿਹੜੇ ਕੱਪੜੇ ਸਨ ਜ਼ਰਦਾਰੀ, ਬੜੇ ਕੀਮਤੀ ਜੜੇ ਹੋਏ ਜ਼ਰੀ ਦੀ ਜਿਹੜੀ ਆ ਉਹ ਉੱਤੇ ਕਾਰਾਗਰੀ ਕੀਤੀ ਹੋਈ, ਬੜੇ ਕੀਮਤੀ ਤੇ ਅਤ ਸੂਖਮ ਜਿਹੜੇ ਵਸਤਰ ਸਨ ਉਹਨਾਂ ਨੇ ਧਾਰਨ ਕੀਤੇ ਹੋਏ ਸਨ। ਮਾਨਵ ਕੀ ਕੋ ਗਿਣਤੀ ਕਰਈ, ਸੂਰਜ ਚੰਦਰ ਦ੍ਰਿਸ਼ਟ ਨਹਿ ਪਰਈ। ਹੁਣ ਬਾਬਰ ਨੇ ਇੰਨੇ ਕੁ ਉੱਥੇ ਫੜ ਕੇ ਐਮਨਾਬਾਦ ਦੇ ਲੋਕ ਡੱਕ ਦਿੱਤੇ ਨੇ, ਕਹਿੰਦੇ ਗਿਣਤੀ ਕਰਨੀ ਬੜੀ ਔਖੀ ਹੈ, ਜੋ ਵੀ ਲੱਭਾ ਹੈ ਉਹਨੂੰ ਜੋ ਮਿਲਿਆ ਉਸਨੇ ਲਿਆ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਹੈ, ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਚੰਦ ਸੂਰਜ ਤਾਂ ਪਤਾ ਹੀ ਨਹੀਂ ਲੱਗ ਰਿਹਾ, ਇੰਨੀ ਕੁ ਗਿਣਤੀ ਹੈ, ਹਾਹਾਕਾਰ ਹੈ, ਰੋਂਦਿਆਂ ਕੁਰਲਾਉਂਦਿਆਂ ਨੂੰ ਪਤਾ ਨਹੀਂ ਕਦੋਂ ਸੂਰਜ ਛਿਪ ਗਿਆ ਅਤੇ ਚੰਦਰਮਾ ਆ ਗਏ ਹੈ, ਰਾਤ ਹੋ ਗਈ। ਇਸ ਤਰੀਕੇ ਦੇ ਨਾਲ ਨਾ ਸੂਰਜ ਦਾ ਪਤਾ, ਦਿਨ ਦਾ ਪਤਾ ਅਤੇ ਨਾ ਹੀ ਰਾਤ ਦਾ ਪਤਾ ਹੈ। ਅੱਤ ਦਾ ਜ਼ੁਲਮ ਇਹਨਾਂ ਮਜ਼ਲੂਮਾਂ ਦੇ ਉੱਤੇ ਹੋ ਰਿਹਾ ਹੈ। ਪਗ ਸੋ ਮਾਰਗ ਚਲਤ ਨ ਜੋ, ਬਾਂਧ ਲਈ ਮੁਗਲਨ ਅਬ ਸੋ। ਜਿਹੜੀ ਕਦੀ ਇਸਤਰੀਆਂ, ਪਠਾਨ ਇਸਤਰੀਆਂ, ਸਹਿਜ਼ਾਦੀਆਂ ਕਦੇ ਪੈਰਾਂ ਨਾਲ ਤੁਰੀਆਂ ਨਹੀਂ ਸੀ ਨਾ ਰਾਹ ਦੇ ਵਿੱਚ, ਜਦੋਂ ਮਹਿਲਾਂ ਤੋਂ ਨਿਕਲਣਾ ਹੁੰਦਾ ਹੈ
ਤੇ ਡੋਲੀਆਂ ਆ ਜਾਂਦੀਆਂ ਸਨ। ਉਹ ਡੋਲੀਆਂ ਵਿੱਚ ਬਹਿ ਕੇ ਸਫ਼ਰ ਕਰਦੀਆਂ ਸਨ, ਕਦੇ ਨੰਗੇ ਪੈਰੀ ਨਹੀਂ ਸੀ ਤੁਰਿਆ, ਘਰੋਂ ਕਦੇ ਉਹਨਾਂ ਨੇ ਕਦਮ ਪੁੱਟਣਾ, ਅਤੇ ਅਗਾਂਹ ਡੋਲੀਆਂ ਨੇ ਉਹਨਾਂ ਨੂੰ ਵਿੱਚ ਬਿਠਾ ਕੇ ਅਤੇ ਪਾਲਕੀਆਂ ਵਿੱਚ ਲੈ ਕੇ ਜਾਇਆ ਕਰਦੇ ਸਨ। ਅੱਜ ਹਾਲਾਤ ਇਹ ਬਣੇ ਵੀ ਉਹਨਾਂ ਨੂੰ ਘਸੀਟ ਘਸੀਟ ਕੇ ਮੁਗਲ ਸਿਪਾਹੀਆਂ ਨੇ ਜੇਲ੍ਹਾਂ ਤੱਕ ਖੜਿਆ ਹੈ। ਪਰ ਤੇ ਮਾਰੇ ਵਿੱਚ ਲੜਾਈ, ਸ਼ਾਸਨ ਦੇ ਕੇ ਬਾਂਧ ਚਲਾਈ। ਪਰ ਤੇ ਮਾਰੇ ਵਿੱਚ ਲੜਾਈ ਤੇ ਉਹਨਾਂ ਦੇ ਜਿਹੜੇ ਪਤੀ ਸੀ ਨਾ, ਉਹ ਬਾਬਰ ਦਿਆਂ ਸਿਪਾਹੀਆਂ ਨੇ ਲੜਾਈ ਦੇ ਵਿੱਚ ਮਾਰ ਦਿੱਤੇ। ਉਹਨਾਂ ਦੇ ਪਤੀ, ਉਹਨਾਂ ਦੇ ਪਰਮੇਸ਼ਰ, ਉਹਨਾਂ ਦੇ ਸਿਰ ਦੇ ਸਾਈਂ, ਉਹਨਾਂ ਦੇ ਸੁਹਾਗ ਉਜਾੜ ਦਿੱਤੇ, ਮਾਰ ਦਿੱਤੇ, ਅਤੇ ਇਹਨਾਂ ਸਾਰਿਆਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਬੰਦ ਕਰਕੇ ਸਜ਼ਾਵਾਂ ਦਿੱਤੀਆਂ ਗਈਆਂ। ਲੋਚਨ ਬਹੁਤ ਬਿਮੋਚਤ ਬਾਰੀ, ਅਸਰੋ ਕਿਰਾ ਯੁੱਤ ਕੱਜਲਕਾਰੀ। ਹੁਣ ਪਛਤਾਵਾ ਹੀ ਪੱਲੇ ਹੈ, ਸਮਾਂ ਲੰਘ ਜਾਏ ਤੇ ਪਛਤਾਵਾ ਹੀ ਪੱਲੇ ਰਹਿੰਦਾ ਹੈ, ਪਛਤਾਵੇ ਤੋਂ ਬਿਨਾਂ ਕੁਝ ਪੱਲੇ ਨਹੀਂ ਰਹਿੰਦਾ। ਬੜਾ ਸਮਝਾਇਆ ਸੀ ਗੁਰੂ ਨਾਨਕ ਸਾਹਿਬ ਜੀ ਨੇ, ਸੁਚੇਤ ਕੀਤਾ ਸੀ, ਅਗਾਊਂ ਆਉਣ ਵਾਲੇ ਸਮੇਂ ਦੀ ਸੰਭਾਲ ਕਰਨ ਲਈ ਆਖਿਆ ਸੀ, ਪਰ ਇਹਨਾਂ ਮੰਨੀ ਨਹੀਂ, ਜਿਹਦਾ ਨਤੀਜਾ ਇਹਨਾਂ ਨੂੰ ਭੁਗਤਣਾ ਪਿਆ ਹੈ। ਹੁਣ ਹੋਇਆ ਕੀ, ਹੁਣ ਅੱਖਾਂ ਦੇ ਵਿੱਚੋਂ ਪਾਣੀ ਵਗ ਰਿਹਾ ਹੈ, ਅਤੇ ਜਿਹੜੀਆਂ ਅੱਖਾਂ ਕਦੇ ਕਾਜਲ ਨਾਲ ਸਜਾਈਆਂ ਜਾਂਦੀਆਂ ਸਨ, ਜਿਨ੍ਹਾਂ ਅੱਖਾਂ ਦੇ ਵਿੱਚ ਕਾਜਲ ਪਾ ਪਾ ਕੇ ਉਹ ਅੱਖਾਂ ਨੂੰ ਸਜਾਉਂਦੀਆਂ ਸਨ, ਅੱਜ ਉਹੀ ਅੱਖਾਂ ਦੇ ਵਿੱਚ ਪਿਆ ਹੋਇਆ ਕਾਜਲ ਅੱਖ ਦੇ ਅਥਰੂਆਂ ਨਾਲ ਕਾਲਖ ਬਣ ਕੇ ਤੇ ਸਾਰੇ ਮੂੰਹ ਦੇ ਉੱਤੇ ਲੱਗ ਗਿਆ ਹੈ। ਕੂਕਤ ਹੈ ਰੋਵਤ ਦੁੱਖ ਪਾਈ, ਨਹਿ ਕੋ ਸਕਤ ਨਤਿ ਨਹਿ ਛੁਡਾਏ। ਕੂਕਤ ਹੈ ਰੋਵਤ ਦੁੱਖ ਪਾਈ, ਹੁਣ ਕੂਕਾਂ ਮਾਰਦੀਆਂ ਨੇ, ਰੋਂਦੀਆਂ ਨੇ, ਕੁਰਲਾਉਂਦੀਆਂ ਨੇ, ਪਰ ਕੌਣ ਸੁਣੇ? ਹੁਣ ਕੂਕ ਪੁਕਾਰ ਸੁਣਨ ਵਾਲਾ ਕੋਈ ਨਹੀਂ। ਕੂਕ ਰਹੀਆਂ ਨੇ, ਰੋ ਰਹੀਆਂ ਨੇ, ਹੁਣ ਸੋਚ ਰਹੀਆਂ ਵੀ ਸਾਡੀ ਕੂਕ ਪੁਕਾਰ ਸੁਣੇਗਾ ਕੌਣ? ਆ ਗਏ ਜੇ ਚੇਤਿਓ ਨਹਿ ਨਾਮੂ, ਤੋ ਅਬ ਸਮਾਂ ਭਇਓ ਦੁਖ ਧਾਮੂ। ਜੇ ਅੱਗੇ ਰੱਬ ਦਾ ਨਾਂ ਨਹੀਂ ਨਾ ਲਿਆ, ਜੇ ਅੱਗੇ ਨਮਾਜ਼ ਨਹੀਂ ਪੜ੍ਹੀ, ਖੁਦਾ ਦੀ ਬੰਦਗੀ ਨਹੀਂ ਕੀਤੀ, ਜੇ ਰੱਬ ਨੂੰ ਚੇਤੇ ਨਹੀਂ ਕੀਤਾ, ਮਾਲਕ ਨੂੰ ਭੁਲਾ ਦਿੱਤਾ ਹੈ, ਤੇ ਤਾਂ ਇਹ ਦੁੱਖ ਆਉਂਦੇ ਨੇ, ਤਾਂ ਇਹ ਤਕਲੀਫਾਂ ਆਉਂਦੀਆਂ ਨੇ। ਦੁੱਖ ਆਉਂਦੇ ਹੀ ਉਦੋਂ ਹੈ ਜਦੋਂ ਆਪਾਂ ਰੱਬ ਜੀ ਨੂੰ ਭੁੱਲ ਜਾਂਦੇ ਹਾਂ, ਜਦੋਂ ਮਾਲਕ ਨੂੰ ਵਿਸਾਰ ਦਿੰਦੇ ਹਾਂ, ਜਦੋਂ ਬੰਦਾ ਮੈਂ ਮੇਰੀ ਦੇ ਪਿੱਛੇ ਲੱਗ ਜਾਂਦਾ ਨਾ, ਜਦੋਂ ਬੰਦਾ ਵਿਕਾਰਾਂ ਦੇ ਗੇੜ ਵਿੱਚ ਫਸਦਾ ਹੈ, ਫਿਰ ਇਹਨੂੰ ਜਿਉਂਦਿਆਂ ਜੀ ਪੰਜ ਦੂਤ ਜਿਹੜੇ ਨੇ ਨਾ, ਉਹ ਭਜਾਈ ਫਿਰਦੇ ਨੇ। ਪੰਜ ਪੰਜ ਜੰਮ ਚਿਮੜੇ ਬੰਦੇ ਨੂੰ ਜਿਉਂਦਿਆਂ ਜੀ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਪੰਜ ਜੰਮ ਨੇ ਜਿਹੜੇ ਇਹਦੇ ਗਲ ਪਏ ਹੋਏ ਨੇ, ਜਿਨ੍ਹਾਂ ਦੇ ਇਹ ਘੁੰਮਣ ਘੇਰੀ ਵਿੱਚ ਫਸ ਕੇ ਤੇ ਭੈੜੇ ਕਰਮ ਕਰਦਾ ਹੈ, ਅਖੀਰ ਫਿਰ ਹਾਲ ਇਹ ਹੁੰਦਾ ਜਿਹੜਾ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਸਾਨੂੰ ਦੱਸ ਰਹੇ ਨੇ। ਜੇ ਮਾਲਕ ਚੇਤੇ ਹੋਵੇ, ਜੇ ਸਮਾਂ ਚੇਤੇ ਹੋਵੇ, ਜੇ ਆਪਣੇ ਫਰਜ਼ ਪਛਾਣੇ ਜਾਣ, ਫਿਰ ਦੁੱਖ ਨਹੀਂ ਹੈ, ਫਿਰ ਸੁੱਖ ਹੀ ਹੈ। ਫਿਰ ਤੇ ਖਿਆਲ ਕਰਿਓ, ਜੇ ਬੰਦਾ ਆਪਣੇ ਫਰਜ਼ ਪਛਾਣਦਾ ਨਾ, ਰੱਬ ਚੇਤੇ ਹੈ, ਤੇ ਮੈਂ ਇੱਕ ਮਿੰਟ ਵਾਸਤੇ ਬਾਹਰ ਜਾਵਾਂਗਾ, ਇਤਿਹਾਸ ਭਾਵੇਂ ਗੁਰੂ ਨਾਨਕ ਸਾਹਿਬ ਦਾ ਹੈ, ਪਰ ਖਿਆਲ ਕਰੋ ਚਾਂਦਨੀ ਚੌਂਕ, ਉੱਥੇ ਹੈ ਭਾਈ ਮਤੀ ਦਾਸ, ਉੱਥੇ ਨੇ ਭਾਈ ਸਤੀ ਦਾਸ, ਭਾਈ ਦਿਆਲਾ ਜੀ। ਹੁਣ ਜੱਲਾਦ ਚਾਹੁੰਦਾ ਵੀ ਇਹਨਾਂ ਨੂੰ ਦੁਖੀ ਕਰ ਲਵਾਂ, ਪਰ ਜਿਹੜਾ ਜੁੜਿਆ ਆਪਣੇ ਮਾਲਕ ਨਾਲ ਹੈ, ਜਿਹੜਾ ਜੁੜਿਆ ਇੱਕ ਨਾਲ ਹੈ, ਉਹਨੂੰ ਦੁਖੀ ਕਿੱਥੋਂ ਕਰ ਲਏਗਾ? ਉਹ ਕਹਿੰਦਾ ਆਰਾ ਸੀਸ ਤੇ ਹੋਏਗਾ, ਤੇ ਮਤੀ ਦਾਸ ਕਹਿੰਦਾ ਪ੍ਰਵਾਨ ਹੈ, ਕਹਿੰਦੇ ਛੱਡ ਗੁਰੂ ਨੂੰ, ਕਹਿੰਦਾ ਇਹ ਨਹੀਂ ਹੋ ਸਕਦਾ। ਕਹਿੰਦੇ ਕਿਉਂ? ਕਹਿਣ ਲੱਗੇ ਆਰਾ ਪਿਆਰਾ ਲਗਤ ਹੈ, ਕਹਿੰਦੇ ਆਰਾ ਮੈਨੂੰ ਬੜਾ ਪਿਆਰਾ ਲੱਗਦਾ। ਜਲਾਦ ਕਹਿੰਦਾ ਕਹਿਣ ਦੀ ਗੱਲ ਹੈ, ਆਰਾ ਪਿਆਰਾ ਲੱਗੇ ਤੇ ਕਹਿਣ ਦੀ ਉਹ ਗੱਲ ਹੈ, ਜਦੋਂ ਆਰਾ ਸਿਰ ਤੇ ਫਿਰਦਾ ਨਾ, ਦੰਦੇ ਖੋਪੜੀ ਨੂੰ ਚੀਰ ਕੇ ਅੰਦਰ ਧੱਸਦੇ ਨੇ, ਵੱਡਿਆਂ ਵੱਡਿਆਂ ਦੀਆਂ ਧਾਂ ਨਿਕਲ ਜਾਂਦੀਆਂ ਨੇ। ਮਤੀ ਦਾਸ ਹਾਲੇ ਵੀ ਸਮਾਂ ਵੀ ਛੱਡ, ਗੁਰੂ ਤੇਗ ਬਹਾਦਰ ਸਾਹਿਬ ਨੂੰ ਸਾਡੇ ਨਾਲ ਰਲ ਜਾ। ਭਾਈ ਮਤੀ ਦਾਸ ਕਹਿੰਦੇ ਨਹੀਂ ਪਿਆਰਿਆ, ਅਸਲ ਦੇ ਵਿੱਚ ਦੁੱਖ ਇਹ ਨਹੀਂ ਵੀ ਮੇਰਾ ਸਰੀਰ ਦੋ ਹਿੱਸੇ ਹੋ ਜਾਏ, ਦੁੱਖ ਇਹ ਹੈ ਵੀ ਕਿਧਰੇ ਮੈਂ ਗੁਰੂ ਤੋਂ ਦੂਰ ਨਾ ਹੋ ਜਾਵਾਂ। ਆਰਾ ਪਿਆਰਾ ਲਗਤ ਹੈ, ਕਾਰਾ ਕਰੋ ਬਣਾਏ, ਸਿਰ ਜਾਵੇ ਤਾਂ ਜਾਵੇ ਮੇਰਾ, ਸਿੱਖੀ ਸਿਦਕ ਨਾ ਜਾਏ। ਸਤਿ ਸ੍ਰੀ ਅਕਾਲ। ਇਹ ਹੈ ਗੁਰੂ ਪਿਆਰ। ਇੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ
ਇਹਨਾਂ ਨੇ ਰੱਬ ਭੁਲਾ ਦਿੱਤਾ। ਸੱਚ ਜਾਣਿਓ ਜਿਹਨੂੰ ਰੱਬ ਭੁੱਲ ਜਾਏ ਉਹ ਜਿਉਂਦਾ ਹੀ ਮਰਿਆ ਹੋਇਆ ਵਰਗਾ ਹੈ। ਆਖਾਂ ਜੀਵਾਂ ਵਿਸਰੈ ਮਰ ਜਾਓ, ਪਿੱਛੇ ਕੋਈ ਗੁੰਜਾਇਸ਼ ਹੀ ਨਹੀਂ ਰਹਿ ਜਾਂਦੀ। ਜੇ ਅੰਦਰ ਰੱਬ ਆ ਤੇ ਮਨੁੱਖ ਹੈ, ਜੇ ਅੰਦਰ ਰੱਬ ਨਹੀਂ, ਅੰਦਰ ਗੁਣ ਨਹੀਂ, ਮਾਲਕ ਨਹੀਂ ਤੇ ਸਤਿਗੁਰੂ ਕਹਿੰਦੇ ਨੇ ਫਿਰ ਪਹਿਰਾਵਾ ਹੀ ਮਨੁੱਖਾਂ ਵਾਲਾ ਹੈ, ਦਰ ਹਕੀਕਤ ਤੂੰ ਪਸ਼ੂ ਦੇ ਸਮਾਨ ਹੈ। ਇਸੇ ਕਰਕੇ ਸਤਿਗੁਰੂ ਕਹਿੰਦੇ ਆ ਰੱਬ ਚੇਤੇ ਹੋਵੇ ਤੇ ਦੁੱਖ ਵੀ ਦੁੱਖ ਨਹੀਂ ਜੇ ਰਹਿੰਦਾ, ਦੁੱਖ ਵੀ ਸੁੱਖ ਲੱਗਦਾ ਹੈ। ਜਿਸ ਦਿਨ ਰੱਬ ਚੇਤੇ ਹੋਵੇ ਦੁੱਖ ਆਉਂਦਾ ਉਦੋਂ ਹੈ ਜਦੋਂ ਮਾਲਕ ਵਿਸਰ ਜਾਂਦਾ ਤੇ ਮੈਂ ਮੇਰੀ ਦੇ ਚੱਕਰ ਵਿੱਚ ਫਸਦਾ ਨਾ, ਫਿਰ ਤੇ ਦੁੱਖ ਹੀ ਦੁੱਖ ਨੇ। ਪਰਮੇਸ਼ਵਰ ਤੇ ਭੁੱਲਿਆ ਵਿਆਪਣ ਸਭੇ ਰੋਗ, ਮਾਲਕ ਨੂੰ ਭੁਲਾ ਕੇ ਸਾਰੇ ਰੋਗ ਵਿਆਪਦੇ ਹਨ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਪਿਆਰੇ ਆ ਇਹਨਾਂ ਰੱਬ ਭੁਲਾਇਆ, ਇਸ ਕਰਕੇ ਇਹਨਾਂ ਨੂੰ ਆਹ ਦੇਖਣ ਵਾਸਤੇ ਆਹ ਦੁੱਖ ਇਹਨਾਂ ਦੇ ਪੱਲੇ ਪਏ ਹਨ। ਜੇ ਸਿਮਰਹਿ ਅਗਰਜ ਕਰ ਤਾਰਾ, ਕਿਉਂ ਹੋਵਹਿ ਇਸ ਬਿਧ ਦੁੱਖ ਭਾਰਾ। ਜੇ ਅਗਰਜ ਅੱਗੋਂ, ਜੇ ਪਹਿਲਾਂ ਹੀ ਰੱਬ ਨੂੰ ਚੇਤੇ ਕੀਤਾ ਹੋਏ, ਮਾਲਕ ਨੂੰ ਚੇਤੇ ਕੀਤਾ ਹੋਏ, ਫਿਰ ਦੁੱਖ ਨਹੀਂ ਆਉਂਦਾ, ਫਿਰ ਭਾਰਾ ਦੁੱਖ ਨਹੀਂ ਲੱਗਦਾ। ਫਿਰ ਤੇ ਦੁੱਖ ਆਇਆ ਹੋ ਵੀ ਰੱਬ ਰੱਬ ਕਰਕੇ ਇਨਸਾਨ ਜਰ ਜਾਂਦਾ ਹੈ, ਫਿਰ ਦੁੱਖ ਤਕਲੀਫ ਨੂੰ ਜਰਨ ਦੀ ਤਾਕਤ ਮੇਰਾ ਮਾਲਕ ਬਖਸ਼ਦਾ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਵੀ ਜੇ ਤੂੰ ਅੱਗੋਂ ਹੀ ਰੱਬ ਨੂੰ ਚੇਤੇ ਕਰੇ ਨਾ, ਫਿਰ ਤੈਨੂੰ ਦੁੱਖ ਨਹੀਂ। ਬਾਬਾ ਕਬੀਰ ਜੀ ਦਾ ਬਚਨ ਹੈ, ਕਬੀਰ ਕਾਮ ਪਰੇ ਹਰ ਸਿਮਰੀ ਹੈ ਐਸਾ ਸਿਮਰੋ ਨਿਤ। ਕੰਮ ਪਵੇ ਨਾ, ਦੁੱਖ ਪੈ ਜਾਏ, ਫਿਰ ਵੀ ਤੇ ਚੇਤੇ ਕਰਨਾ ਹੀ ਆ ਨਾ, ਫਿਰ ਵੀ ਤੇ ਮਾਲਕ ਨੂੰ ਯਾਦ ਰੱਖਣਾ ਹੀ ਹੈ। ਤੇ ਇਹਦੇ ਨਾਲੋਂ ਚੰਗਾ ਤੂੰ ਪਹਿਲਾਂ ਹੀ ਚੇਤੇ ਰੱਖ, ਦੁੱਖ ਵੀ ਆਇਆ ਤੇ ਉਹ ਵੀ ਸੁੱਖ ਕਰਕੇ ਤੂੰ ਕੱਟ ਸਕਦਾ ਜੇ ਤੈਨੂੰ ਮਾਲਕ ਚੇਤੇ ਹੈ। ਜੇ ਅੱਗੋਂ ਰੱਬ ਚੇਤੇ ਹੋਵੇ, ਜੇ ਮਨ ਵਿੱਚ ਰੱਬ ਹੈ, ਫਿਰ ਦੁੱਖ ਵੀ ਦੁੱਖ ਨਹੀਂ ਜਾਪਦਾ। ਹੋਏ ਅਮੀਰ ਉਮਰੇ ਜੇ ਵਜੀਰੰ, ਬਿਸਰ ਗਏ ਪ੍ਰਭ ਗੁਨੀ ਗਹੀਰੰ। ਚਾਹੇ ਇੱਕ ਮਜ਼ਲੂਮ ਸੀ, ਚਾਹੇ ਇੱਕ ਮਜ਼ਦੂਰ ਸੀ, ਚਾਹੇ ਇੱਕ ਵਜ਼ੀਰ ਸੀ, ਚਾਹੇ ਇੱਕ ਸਿਪਾਹੀ ਸੀ, ਜਰਨੈਲ ਸੀ ਜਾਂ ਉਮਰਾਵ, ਇਹ ਸਾਰਿਆਂ ਨੂੰ ਉਹ ਰੱਬ ਜਿਹੜਾ ਸੀ ਨਾ ਗੁਣੀ ਗਹੀਰੰਗ, ਜਿਹੜਾ ਗੁਣਾਂ ਦਾ ਖਜ਼ਾਨਾ ਹੈ, ਜਿਹਦੇ ਵਰਗਾ ਦੂਜਾ ਕੋਈ ਨਹੀਂ। ਜੇ ਗੁਣ ਪੜ੍ਹਨੇ ਹੋਣ ਨਾ ਰੱਬ ਦੇ ਤੇ ਮੂਲ ਮੰਤਰ ਪੜ੍ਹਿਆ ਕਰੋ ਜ਼ਰੂਰ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। ਆਹ ਰੱਬ ਦੇ ਗੁਣ ਨੇ, ਵੇਖੋ ਕਿੰਨੇ ਪਿਆਰੇ ਗੁਣ ਨੇ। ਉਹਦੇ ਘਰ ਵਿੱਚ ਕੋਈ ਵੈਰ ਨਹੀਂ, ਉਹ ਨਿਰਵੈਰ ਹੈ, ਉਹ ਕਿਸੇ ਦਾ ਬੁਰਾ ਨਹੀਂ ਕਰਦਾ, ਉਹ ਬੜਾ ਪਿਆਰਾ, ਉਹ ਬੜਾ ਚੰਗਾ ਹੈ। ਇਹੋ ਜਿਹਾ ਰੱਬ ਵਿਸਾਰਨਾ ਨਹੀਂ ਚਾਹੀਦਾ, ਉਹਨੂੰ ਹਿਰਦੇ ਵਿੱਚ ਹਮੇਸ਼ਾ ਵਸਾਉਣਾ ਚਾਹੀਦਾ ਹੈ। ਚਿਤ ਮਹ ਚਾਹਤ ਰੰਗ ਤਮਾਸੇ, ਬਿਬਦ ਬਿਧਨ ਕੇ ਬਿਲਸ ਬਿਲਾਸੇ। ਹੁਣ ਆਹ ਜਿੰਨੇ ਸੀ ਨਾ ਐਮਨਾਬਾਦ ਸ਼ੈਦਪੁਰ ਦੇ ਪਠਾਨ ਸੀ, ਚਾਹੇ ਉੱਥੇ ਰਹਿਣ ਵਾਲੀ ਪੂਰੀ ਆਵਾਮ ਹੈ, ਰਾਜੇ ਤੋਂ ਲੈ ਕੇ ਰੰਕ ਤੱਕ ਜਿੰਨੇ ਸਨ, ਉਹ ਸਾਰਿਆਂ ਨੂੰ ਰੱਬ ਵਿਸਰਿਆ ਹੋਇਆ ਸੀ। ਇਹਨਾਂ ਨੂੰ ਮਾਲਕ ਜਿਹੜਾ ਸੀ ਉਹ ਚੇਤੇ ਹੀ ਨਹੀਂ ਸੀ। ਇਹਨਾਂ ਨੂੰ ਚੇਤੇ ਸਨ ਐਸ਼, ਇਹਨਾਂ ਨੂੰ ਚੇਤੇ ਸੀ ਖਾਣਾ, ਇਹਨਾਂ ਨੂੰ ਚੇਤੇ ਸੀ ਪੀਣਾ, ਇਹ ਇਸੇ ਤਰੀਕੇ ਨਾਲ ਐਸ਼ੋ ਇਸ਼ਰਤ ਵਿੱਚ ਗਲਤਾਨ ਸਨ। ਆਬ ਤਿੰਨ ਕੀ ਗਤ ਹੋਈ ਐਸੇ, ਜਾਏ ਬਿਲੋ ਕੀ ਨਾਹੇ ਨ ਜੈਸੀ। ਇਸੇ ਕਰਕੇ ਇਸ ਜੀਵ ਦੇ ਚਸਕਿਆਂ ਨੇ ਇਸ ਰੱਬ ਨੂੰ ਭੁਲਾ ਦੇਣ ਕਰਕੇ ਇਹ ਐਸ਼ੋ ਇਸ਼ਰਤ ਦੇ ਸਵਾਦਾਂ ਵਿੱਚ ਪਿਆ ਹੋਇਆ। ਉਹਨਾਂ ਦੀ ਗਤ ਤਾਂ ਹੋਈ ਹੈ, ਜੇ ਅੱਜ ਇਹਨਾਂ ਦੀ ਦੁਰਗਤੀ ਹੋਈ, ਜੇ ਅੱਜ ਇਹਨਾਂ ਦੇ ਸਿਰ ਮੁੰਨ ਦਿੱਤੇ ਗਏ, ਜੇ ਅੱਜ ਇਹਨਾਂ ਦੇ ਸਿਰ ਜਿੱਥੇ ਪੱਟੀਆਂ ਸਨ ਧੂੜ ਪਈ ਹੈ, ਮਿੱਟੀ ਪਈ ਹੈ, ਜਿੱਤਿਆਂ ਦੇ ਸਿਰਾਂ ਤੋਂ ਪਾਣੀ ਵਾਰ ਵਾਰ ਪੀਤੇ ਗਏ ਸਨ, ਅੱਜ ਉਸ ਮੁੱਖ ਦੇ ਵਿੱਚ ਵਿਸ਼ਟਾ ਪਾਈ ਗਈ, ਗੰਧ ਪਾਇਆ ਗਿਆ, ਉਹਦਾ ਕਾਰਨ ਇਹ ਸੀ ਵੀ ਇਹ ਸਾਰੇ ਰੱਬ ਨੂੰ ਭੁਲਾ ਕੇ ਤੇ ਐਸ਼ੋ ਇਸ਼ਰਤ ਵਿੱਚ ਗਲਤਾਨ ਸਨ, ਤੇ ਤਾਂ ਜਾ ਕੇ ਇਹਨਾਂ ਦੀ ਇਹ ਹਾਲਤ ਹੋਈ ਹੈ। ਬਾਬਰ ਤੇਰੀ ਫਿਰੀ ਦੁਹਾਈ, ਤੂਰਨ ਪੂਰਬ ਸਫਾ ਉਠਾਈ। ਬਾਬਰ ਤੇਰੀ ਦੁਹਾਈ ਫਿਰ ਗਈ ਆ, ਲੋਕ ਹਾਲ ਹਾਲ ਕਰਦੇ ਫਿਰਦੇ ਨੇ, ਕੰਨਾਂ ਨੂੰ ਹੱਥ ਲਵਾ ਦਿੱਤੇ ਚਾਰੇ ਬੰਨੇ, ਬਾਬਰ ਵਾਣੀ ਫਿਰ ਗਈ, ਕੋਇਰ ਨਾ ਰੋਟੀ ਖਾਏ। ਆਮ ਬੰਦੇ ਨੂੰ ਤੇ ਨਾ ਪ੍ਰਸ਼ਾਦਾ ਮਿਲਣਾ, ਸੁੱਖ ਦਾ ਚੈਨ ਸਾਹ ਆਉਣਾ ਬੜੀ ਦੂਰ ਦੀ ਗੱਲ ਸੀ,
ਜਿਹੜੇ ਸ਼ਹਿਜ਼ਾਦੇ ਸਨ, ਰਾਜਕੁਮਾਰ ਸਨ, ਉਹਨਾਂ ਨੂੰ ਵੀ ਦੋ ਟੁੱਕ ਰੋਟੀ ਨਸੀਬ ਨਹੀਂ ਹੋਈ। ਬਾਬਰ ਵਾਣੀ ਭਾਵ ਬਾਬਰ ਦੀ ਜ਼ੁਬਾਨ ਨੇ ਕਿਹਾ ਵੀ ਲੁੱਟ ਲਓ, ਮਾਰ ਦਿਓ, ਜੋ ਅੱਗੇ ਆਏ ਵੱਢ ਦਿਓ, ਜੋ ਇਹਨਾਂ ਦੇ ਕੋਲ ਹੈ ਖੋਹ ਲਓ। ਬਾਬਰ ਵਾਣੀ ਹੈ ਨਾ, ਬਾਬਰ ਵਾਣੀ ਫਿਰ ਗਈ, ਉਹ ਬਾਬਰ ਦੀ ਬਾਣੀ ਫਿਰੀ ਤੇ ਇੱਥੇ ਕਵੀ ਸਾਹਿਬ ਕਹਿੰਦੇ, ਸਤਿਗੁਰੂ ਕਹਿੰਦੇ ਵੀ ਤੇਰੀ ਜ਼ੁਬਾਨ ਨੇ ਸਾਰੇ ਬੰਨੇ ਫਿਰ ਕੇ ਤੇ ਕਤਲੋ ਗਾਰਤ ਮਚਾਈ ਹੈ, ਸਾਰਿਆਂ ਦਾ ਬੁਰਾ ਹਾਲ ਹੈ, ਇਹ ਤੇਰੀ ਦੁਹਾਈ ਸਾਰੇ ਬੰਨੇ ਫਿਰੀ ਹੈ। ਤਿਨਕੇ ਬੜੇ ਮੁਸਾਹਿਬ ਜੋਏ, ਨਹਿ ਭੋਜਨ ਅਬ ਪ੍ਰਾਪਤ ਹੋਏ। ਇਹਨਾਂ ਦੇ ਜਿਹੜੇ ਵੱਡੇ ਵੱਡੇ ਮੁਸਾਹਿਬ ਸਨ, ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਪਠਾਨ ਸਨ, ਵੀ ਸਾਡੇ ਵਰਗਾ ਦੂਜਾ ਹੋਰ ਹੈ ਹੀ ਕੋਈ ਨਹੀਂ, ਸਾਡਾ ਮੁਕਾਬਲਾ ਕਰਨ ਵਾਲਾ ਕੋਈ ਨਹੀਂ। ਅੱਜ ਉਹ ਵੀ ਗੁਲਾਮ ਬਣਾ ਕੇ ਰੱਖ ਲਏ ਬਾਬਰ ਨੇ, ਉਹਨਾਂ ਨੂੰ ਵੀ ਇੱਕ ਕੱਪ ਪਾਣੀ ਦਾ ਜਾਂ ਇੱਕ ਟੁੱਕ ਰੋਟੀ ਦਾ ਨਸੀਬ ਨਹੀਂ ਹੁੰਦਾ। ਪੂਜਾ ਕਰਨ ਨਿਵਾਜ ਸੋ ਜਿਨ ਕੀ, ਜਾਤ ਸਮਾਟਰ ਹੋਤ ਨ ਤਿਨ ਕੀ। ਜਿਨ੍ਹਾਂ ਨੂੰ ਕਦੇ ਪੂਜਾ ਕਰਨੀ ਚਾਹੀਦੀ ਸੀ, ਰੱਬ ਨੂੰ ਯਾਦ ਕਰਨਾ ਚਾਹੀਦਾ ਸੀ, ਜਿਨ੍ਹਾਂ ਨੂੰ ਨਮਾਜ਼ਾਂ ਪੜ੍ਹਨੀਆਂ ਚਾਹੀਦੀਆਂ ਸਨ, ਅੱਜ ਉਹ ਚਾਹੁੰਦੇ ਨੇ ਪੂਜਾ ਕਰਨੀ। ਦੁੱਖ ਆਇਆ ਨਾ, ਹੁਣ ਰੱਬ ਚੇਤੇ ਆਇਆ, ਸੁੱਖ ਵਿੱਚ ਰੱਬ ਨਹੀਂ ਚੇਤੇ ਆਉਂਦਾ। ਸਾਨੂੰ ਵੀ ਸ਼ਾਇਦ ਇਸ ਬਾਰੇ ਸੋਚਣ ਦੀ ਲੋੜ ਹੈ, ਸੁੱਖ ਵਿੱਚ ਰੱਬ ਸਾਨੂੰ ਵੀ ਭੁੱਲ ਜਾਂਦਾ। ਸੁੱਖ ਹੋਵੇ ਨਾ, ਪੁੱਤ ਦੇ ਵਿਆਹ ਨੂੰ ਆਪਾਂ ਸੁੱਖ ਮੰਨ ਕੇ ਹੀ ਬੈਠੇ ਹਾਂ, ਪੁੱਤ ਦੇ ਜਨਮਦਿਨ ਨੂੰ ਆਪਾਂ ਸੁੱਖ ਹੀ ਮੰਨਿਆ, ਪਰ ਉਸ ਸੁੱਖ ਦੇ ਵਿੱਚ ਸਾਨੂੰ ਰਿਸ਼ਤੇਦਾਰ ਚੇਤੇ ਰਹਿੰਦੇ ਨੇ, ਸਾਕ ਸੰਬੰਧੀ ਚੇਤੇ ਰਹਿੰਦੇ ਆ, ਪਰ ਉਸ ਸੁੱਖ ਦੇ ਵਿੱਚ ਸਾਨੂੰ ਰੱਬ ਭੁੱਲ ਜਾਂਦਾ। ਜੇ ਰੱਬ ਚੇਤੇ ਆਉਂਦਾ ਤੇ ਸੱਚ ਜਾਣਿਓ, ਜਿੱਥੇ ਧੀ ਦੀਆਂ ਤੇ ਉਸ ਨੌਜਵਾਨ ਦੀਆਂ ਲਾਵਾਂ ਹੋਣੀਆਂ ਨੇ, ਉੱਥੇ ਪੰਜ ਬੰਦੇ, ਤੇ ਜਿੱਥੇ ਗੰਦ ਪਾਇਆ ਜਾਂਦਾ, ਜਿੱਥੇ ਨਾਚ ਗਾਣੇ ਸ਼ਰਾਬਾਂ ਵਰਤੀਆਂ ਜਾਂਦਾ, ਉੱਥੇ ਸਾਰਾ ਮੇਲ ਨਾਨਕਾ ਤੇ ਦਾਦਕਾ ਕੀ ਇਕੱਠਾ ਹੋ ਕੇ ਬਹਿੰਦਾ ਨਾ। ਸਾਨੂੰ ਸੋਚਣ ਦੀ ਲੋੜ ਹੈ, ਅੱਜ ਇਸ ਬਾਰੇ ਵਿਚਾਰ ਕਰਨ ਦੀ ਲੋੜ ਹੈ ਕਿ ਇਹਨਾਂ ਲੋਕਾਂ ਦੀ ਹਾਲਤ ਤਾਂ ਹੁੰਦੀ ਹੈ ਕਿਉਂਕਿ ਇਹ ਰੱਬ ਨੂੰ ਵਿਸਾਰ ਦਿੰਦੇ ਨੇ। ਕੀ ਵੱਡੇ ਤੇ ਕੀ ਛੋਟੇ, ਇਹਨਾਂ ਸਾਰਿਆਂ ਨੇ ਰੱਬ ਨੂੰ ਵਿਸਾਰਿਆ ਹੋਇਆ ਹੈ ਤੇ ਇਹ ਬਾਬਰ ਦੀ ਦੁਹਾਈ ਫਿਰੀ। ਹੁਣ ਕਿਸੇ ਨੂੰ ਵੀ ਭੋਜਨ ਪਦਾਰਥ ਨਹੀਂ ਮਿਲਦਾ, ਖਾਣ ਨੂੰ ਕੁਝ ਨਹੀਂ ਮਿਲਦਾ। ਇੱਥੇ ਤੱਕ ਜਿਨ੍ਹਾਂ ਕਦੇ ਨਮਾਜ਼ ਨਹੀਂ ਸੀ ਪੜ੍ਹੀ, ਜਿਨ੍ਹਾਂ ਖੁਦਾ ਨੂੰ ਭੁਲਾਇਆ ਸੀ ਨਾ, ਹੁਣ ਉਹ ਖੁਦਾ ਨੂੰ ਚੇਤੇ ਕਰਦੇ ਵੀ ਨਮਾਜ਼ ਪੜ੍ਹਨ ਦਾ ਸਮਾਂ ਮਿਲ ਜਾਏ। ਤੇ ਜਿਹੜੇ ਹਿੰਦੂ ਵੀਰ ਨੇ, ਭੈਣਾਂ ਨੇ, ਐਮਨਾਬਾਦ ਰਹਿਣ ਵਾਲੇ, ਉਹ ਸੋਚਦੇ ਵੀ ਹੁਣ ਮਾੜੀ ਮੋਟੀ ਪੂਜਾ ਕਰਨ ਦਾ ਹੀ ਸਮਾਂ ਮਿਲ ਜਾਏ, ਰੱਬ ਨੂੰ ਹੀ ਚੇਤੇ ਕਰ ਲਈਏ, ਪਰ ਹੁਣ ਉਹ ਵੀ ਸਮਾਂ ਜਿਹੜਾ ਆ ਉਹ ਮਿਲਦਾ ਨਹੀਂ। ਹਿੰਦਨੀ ਅੰਗਨਾ ਪਕਰੀ ਸੋਈ, ਮੱਜਤ ਤਿਲਕ ਲਗਾਵਤ ਜੋਈ। ਜਿਹੜੀਆਂ ਹਿੰਦਵਾਣੀਆਂ ਸਨ, ਹਿੰਦੂ ਇਸਤਰੀਆਂ ਸਨ, ਉਹ ਵੀ ਨਾਲ ਫੜੀਆਂ, ਕਿਉਂਕਿ ਬਾਬਰ ਨੇ ਨਹੀਂ ਵੇਖਿਆ ਬਈ ਇਹ ਮੁਸਲਮਾਨ ਹੈ, ਇਹ ਹਿੰਦੂ ਹੈ, ਇਹ ਕੌਣ ਹੈ। ਉਹਦੇ ਸਿਪਾਹੀਆਂ ਦੇ ਅੱਗੇ ਜਿਹੜਾ ਵੀ ਆਇਆ, ਉਹਨਾਂ ਨੇ ਬੰਨ ਕੇ ਆਪਣੇ ਅੱਗੇ ਲਾ ਲਿਆ, ਉਹਨੂੰ ਬੰਨ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ। ਹੁਣ ਇਹ ਹਿੰਦਵਾਣੀ ਇਸਤਰੀਆਂ ਵੀ, ਜਿਹੜੀਆਂ ਕਦੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਚੌਂਕੇ ਚੁੱਲ੍ਹੇ 'ਤੇ ਜਾਂਦੀਆਂ ਸਨ, ਅੱਜ ਇਹਨਾਂ ਨੂੰ ਇਸ਼ਨਾਨ ਵੀ ਭੁੱਲ ਗਏ। ਅੱਜ ਚੌਂਕਾ ਚੁੱਲ੍ਹਾ ਸਾਰਾ ਕੁਝ ਬਾਬਰ ਦੇ ਸਿਪਾਹੀਆਂ ਦੀਆਂ ਜ਼ੁਲਮਾਂ ਨੇ ਭੁਲਾ ਦਿੱਤਾ ਹੈ। ਚੌਂਕੇ ਮਹਿ ਭੋਜਨ ਕੋ ਖਾਤੀ, ਕਰੀ ਕੈਦ ਬੈਸੀ ਇਸ ਭਾਂਤੇ। ਉਹ ਜਿਹੜੀਆਂ ਚੌਂਕੇ ਵਿੱਚ ਬਹਿ ਕੇ ਭੋਜਨ ਖਾਂਦੀਆਂ ਸਨ, ਉਹ ਵੀ ਪਠਾਨ ਇਸਤਰੀਆਂ ਦੇ ਨਾਲ ਬੰਨ ਕੇ ਅੱਜ ਇਸ ਥਾਂ ਦੇ ਉੱਤੇ ਬਿਠਾ ਲਈਆਂ। ਹਾਥ ਨ ਆਵਤ ਅਬਹ ਆਹਾਰਾ, ਰੋਵਤ ਉੱਚੀ ਕਰਹਿ ਪੁਕਾਰਾ। ਹੁਣ ਕਿਸੇ ਦੇ ਹੱਥ ਵੀ ਆਹਾਰ ਭਾਵ ਭੋਜਨ ਨਹੀਂ ਲੱਗਦਾ, ਕਿਸੇ ਨੂੰ ਭੋਜਨ ਖਾਣ ਵਾਸਤੇ ਨਹੀਂ ਮਿਲਦਾ, ਉੱਚੀ ਉੱਚੀ ਰੋ ਰਹੀਆਂ ਨੇ, ਕੁਰਲਾ ਰਹੀਆਂ ਨੇ, ਹੁਣ ਦੁੱਖ ਹੀ ਦੁੱਖ ਹੈ ਤੇ ਖਾਣ ਵਾਸਤੇ ਵੀ ਕੁਝ ਨਹੀਂ ਮਿਲਦਾ। ਰਾਮ ਨ ਸਿਮਰਿਓ ਕਬ ਮਨ ਮਾਹੀ, ਕਹਿਨ ਖੁਦਾਏ ਮਿਲਹਿ ਅਬ ਨਾਹੀ। ਜਿਨ੍ਹਾਂ ਨੇ ਕਦੇ ਰਾਮ ਨੂੰ ਵੀ ਚੇਤੇ ਨਹੀਂ ਸੀ ਨਾ ਕੀਤਾ, ਜੇ ਉਹਨਾਂ ਨੇ ਖੁਦਾ ਨੂੰ ਚੇਤੇ ਨਹੀਂ ਸੀ ਕੀਤਾ, ਐਸ਼ੋ ਇਸ਼ਰਤ ਵਿੱਚ ਗਲਤਾਨ ਸਨ, ਘੱਟ ਇੱਧਰ ਵੀ ਨਹੀਂ ਸੀ। ਇਹਨਾਂ ਵੀ ਕਦੇ ਰਾਮ ਨੂੰ ਚੇਤੇ ਨਹੀਂ ਸੀ ਕੀਤਾ, ਇਹ ਵੀ ਐਸ਼ੋ ਇਸ਼ਰਤ ਵਿੱਚ ਗੁਲਤਾਨ ਸਨ, ਪਰ ਹੁਣ ਉਹ ਬਾਬਰ ਦੇ ਸਿਪਾਹੀਆਂ ਨੇ ਕੁਝ ਇਹੋ ਜਿਹੇ ਹਾਲਾਤ ਬਣਾ ਦਿੱਤੇ ਨੇ ਵੀ ਇਹਨਾਂ ਨੂੰ ਵੀ ਰਾਮ ਕਹਿਣ ਵਾਸਤੇ ਨਹੀਂ ਮਿਲ ਰਿਹਾ। ਆਵਹਿ ਦੁੱਖ ਸੁੱਖ ਬੂਝਤ ਕੋਈ, ਕੇਤਕ ਮ੍ਰਿਤੂ ਭਏ ਤਿਨ ਰੋਈ। ਹੁਣ ਇੱਕ ਦੂਜੇ ਦੇ ਕੋਲ ਆਉਂਦੇ ਨੇ, ਹਾਲ ਚਾਲ ਪੁੱਛਦੇ ਨੇ, ਤੇ ਜਿੰਨੇ ਕੁ ਮਰ ਗਏ ਆ ਨਾ, ਜਦੋਂ ਪਤਾ ਲੱਗਦਾ ਹੈ
ਵੀ ਇਸ ਘਰ ਦੇ ਵਿੱਚੋਂ ਵੀ ਇੱਕ ਪ੍ਰਾਣੀ ਚਲਾ ਗਿਆ, ਦੋ ਚਲੇ ਗਏ, ਕਿਸੇ ਦਾ ਰਿਹਾ ਕੋਈ ਨਹੀਂ। ਫਿਰ ਉਹ ਆ ਕੇ ਗਲ ਲੱਗ ਲੱਗ ਕੇ ਇੱਕ ਦੂਜੇ ਦੇ ਨਾਲ ਉਹ ਰੋਂਦੇ ਨੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਸਾਡੇ ਸਮਾਜ ਦਾ ਨਾ ਇੱਕ ਸਿਸਟਮ ਹੈ, ਤੁਸੀਂ ਸਾਰੇ ਪੰਜਾਬੋਂ ਆਏ ਹੋ, ਸਾਡੀ ਵੀ ਡਿਊਟੀ ਲੱਗੀ ਆ, ਨਗਰ ਕੀਰਤਨ ਆ ਰਿਹਾ, ਅਤੇ ਪ੍ਰਬੰਧਕ ਸਾਹਿਬਾਨਾਂ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਅੱਜ ਦਾ ਇਹ ਸਮਾਂ ਬਖਸ਼ਿਆ, ਧੰਨਵਾਦੀ ਹਾਂ ਉਹਨਾਂ ਦਾ। ਆਪ ਜੀ ਦੀਆਂ ਚਰਨਾਂ ਵਿੱਚ ਬੇਨਤੀ ਹੈ ਕਿ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਨਾ, ਰਿਸ਼ਤੇਦਾਰ ਜਾਂਦੇ ਨੇ ਅਤੇ ਜਾਣ ਦਾ ਮਕਸਦ ਇਹ ਹੁੰਦਾ ਸੀ ਵੀ ਉਹਨੂੰ ਜਾ ਕੇ ਦਿਲਾਸਾ ਦਿੱਤਾ ਜਾਏ, ਹੌਸਲਾ ਦਿੱਤਾ ਜਾਏ ਵੀ ਕੋਈ ਗੱਲ ਨਹੀਂ, ਚੜ੍ਹਾਈ ਕਰ ਗਏ, ਅਸੀਂ ਤੇਰੇ ਨਾਲ ਖਲੋਤੇ ਹਾਂ, ਅਸੀਂ ਤੇਰਾ ਸਾਥ ਦੇਵਾਂਗੇ। ਪਰ ਅੱਜ ਹਾਲਾਤ ਕੁਝ ਵੱਖਰੇ ਜਿਹੇ ਨਹੀਂ ਬਣ ਗਏ, ਮੇਰੇ ਵਰਗੇ ਜਾਂਦੇ ਨੇ, ਜੇ ਕੋਈ ਚੜ੍ਹਾਈ ਕਰ ਗਏ ਹੈ ਅਤੇ ਗਲ ਲੱਗ ਲੱਗ ਕੇ ਬੀਬੀਆਂ ਬੀਬੀ ਦੇ ਨਾਲ ਰੋਂਦੀਆਂ ਨੇ ਵੀ ਸ਼ਾਇਦ ਇਵੇਂ ਭੁਲੇਖਾ ਪੈਂਦਾ ਵੀ ਜੇ ਮੈਂ ਇਹਦੇ ਨਾਲ ਅਫਸੋਸ ਦੇ ਤਰੀਕਿਆਂ ਨਾਲ ਰੋਈ ਨਾ, ਜੇ ਮੈਂ ਇਹਦੇ ਗਲ ਨਾ ਲੱਗੀ ਤਾਂ ਮੇਰੀ ਹਾਜ਼ਰੀ ਨਹੀਂ ਲੱਗਣੀ। ਮੈਨੂੰ ਲੱਗਦਾ ਵੀ ਅਸੀਂ ਅਫਸੋਸ ਘੱਟ, ਅਸੀਂ ਦਿਲਾਸਾ ਘੱਟ ਦੇਣ ਅਤੇ ਹਾਜ਼ਰੀਆਂ ਜ਼ਿਆਦਾ ਲਵਾਉਣ ਜਾਂਦੇ ਹਾਂ ਵੀ ਇਹ ਟੱਬਰ ਨੂੰ, ਇਹ ਪਰਿਵਾਰ ਨੂੰ ਪਤਾ ਲੱਗ ਜਾਏ ਵੀ ਫਲਾਣੀ ਵੀ ਬੀਬੀ ਆਈ ਸੀ, ਉਹ ਇੱਕ ਪਾਸੇ ਨਹੀਂ ਖਲੋਤੀ ਰਹੀ, ਉਹਨੂੰ ਬੜਾ ਦੁੱਖ ਹੋਇਆ, ਉਹ ਬੜੀ ਗਲ ਲੱਗ ਕੇ ਮੇਰੇ ਨਾਲ ਰੋਈ ਆ। ਇਹੋ ਜਿਹਾ ਨਹੀਂ ਚਾਹੀਦਾ, ਅਤੇ ਇਹ ਸੀ ਵੀ ਜਾ ਕੇ ਸਿਰ 'ਤੇ ਹੱਥ ਰੱਖਿਆ ਜਾਏ ਟੱਬਰ ਦੇ ਪਰਿਵਾਰ ਦੇ ਵੀ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਜੇ ਪ੍ਰਾਣੀ ਚਲਾ ਗਿਆ ਇਹ ਤਾਂ ਰੱਬ ਦੀ ਬਿਧ ਹੈ, ਜੋ ਉਪਜਿਓ ਸੋ ਬਿਨਸ ਹੈ, ਪਰ ਉਹ ਆਜ ਕਹਿ ਕਾਲ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਖਲੋਤੇ ਹਾਂ, ਤੁਹਾਡਾ ਪੂਰਾ ਸਾਥ ਦੇਵਾਂਗੇ। ਚਾਹੀਦਾ ਤਾਂ ਇਸ ਤਰੀਕੇ ਨਾਲ ਦਿਲਾਸਾ ਦੇਣਾ, ਪਰ ਜਾ ਜਾ ਕੇ ਜਿਹੜੇ ਵਿਚਾਰੇ ਉਹ ਘਰ ਦੇ ਵਿੱਚ ਪਹਿਲਾਂ ਮੁਸੀਬਤ ਪਈ ਆ, ਹਰ ਬੰਦਾ ਜਾ ਕੇ ਗਲ ਲੱਗਦਾ ਰੋ ਰੋ ਕੇ, ਉਹ ਹਾਲ ਇਹ ਬਣ ਜਾਂਦਾ ਅਗਲੇ ਦਿਨ ਉਹ ਵੀ ਮੰਜੇ 'ਤੇ ਪਿਆ ਹੁੰਦਾ ਬਿਮਾਰ ਹੋ। ਸਤਿਗੁਰੂ ਰਹਿਮਤ ਕਰੇ, ਇਹ ਵਿਖਾਵਾ ਜਿਹੜਾ ਨਾ ਇਹ ਆਪਾਂ ਛੱਡ ਕੇ ਅਤੇ ਗੁਰਮਤ ਵਾਲੇ ਬੰਨੇ ਤੁਰੀਏ। ਗੁਰੂ ਇਹ ਕਹਿੰਦਾ ਵੀ ਜੰਮਣ ਮਰਨਾ ਹੁਕਮ ਹੈ, ਭਾਣਾ ਆਵੇ ਜਾਏ, ਇਹ ਤਾਂ ਸਾਰਾ ਉਸ ਮਾਲਕ ਦਾ ਹੁਕਮ ਹੈ। ਇਸੇ ਹੁਕਮ ਨੂੰ ਸਤਿਗੁਰੂ ਜੀ ਬਿਆਨ ਕਰਦੇ ਹੋਏ ਕਹਿੰਦੇ ਨੇ, ਇੱਕ ਦੂਜੇ ਦਾ ਹਾਲ ਚਾਲ ਉੱਥੇ ਪਹੁੰਚ ਕੇ ਪੁੱਛਦੇ ਨੇ, ਜਿਹੜੇ ਮਰ ਗਏ ਆ ਉਹਨਾਂ ਨੂੰ ਉਹ ਰੋ ਰਹੇ ਹਨ। ਜੋ ਬਿਦ ਵਾਹਿਗੁਰੂ ਕੋ ਭਾਵ ਹੈ, ਸੋ ਤਤ ਛਿਨ ਕਰ ਤਾਰ ਬਣਾਵੇ। ਜੋ ਬਿਦ, ਜੋ ਤਰੀਕਾ ਮਾਲਕ ਨੂੰ ਚੰਗਾ ਲੱਗਦਾ, ਜੋ ਉਹ ਕਰਨਾ ਚਾਹੁੰਦਾ, ਛਿਨ ਨਹੀਂ ਲਾਉਂਦਾ, ਸਮਾਂ ਨਹੀਂ ਲਾਉਂਦਾ, ਅੱਖ ਦੇ ਪਲਕ ਦੇ ਫੋਰ ਤੋਂ ਪਹਿਲਾਂ ਉਹ ਆਪਣਾ ਕੰਮ ਕਰ ਜਾਂਦਾ ਹੈ, ਉਹਨੂੰ ਕਿਸੇ ਕੋਲੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ, ਉਹਨੂੰ ਕਿਸੇ ਕੋਲੋਂ ਆਗਿਆ ਲੈਣ ਦੀ ਲੋੜ ਨਹੀਂ। ਨਹਿ ਮਾਨੁਖ ਕੇ ਕਛ ਕਰ ਮਾਹੇ, ਜਿਵੇ ਚਲਾਵੇ ਤਿਵੇ ਚਲਾਹੇ। ਤੇ ਨਾ ਹੀ ਬੰਦੇ ਦੇ ਕੁਝ ਹੱਥ ਵਿੱਚ ਹੈ, ਉਹ ਜਿਵੇਂ ਮਾਲਕ ਚਲਾ ਰਿਹਾ ਉਵੇਂ ਆਪਾਂ ਨੂੰ ਚੱਲਣਾ ਪੈਂਦਾ ਹੈ। ਆਪਾਂ ਹੱਸ ਕੇ ਚੱਲੀਏ ਜਾਂ ਰੋ ਕੇ ਚੱਲੀਏ, ਇਹ ਤੇ ਸਾਡੇ ਹੱਥ ਹੈ ਸੰਗਤ ਜੀ, ਚੱਲਣਾ ਉਵੇਂ ਹੀ ਹੈ ਜਿਵੇਂ ਮਾਲਕ ਚਲਾ ਰਹੇ ਹੈ। ਇਹ ਬੰਦੇ ਦਾ ਸੁਭਾਅ ਹੈ ਵੀ ਉਹ ਹੱਸ ਕੇ ਚੱਲੇ ਤਾਂ ਵੀ ਭਲਾ, ਰੋ ਕੇ ਚੱਲੇਗਾ ਤੇ ਤਾਂ ਵੀ ਭਲਾ, ਚੱਲਣਾ ਪੈਣਾ ਹੈ। ਉਹ ਮਾਲਕ ਜਿਵੇਂ ਚਲਾਉਂਦਾ ਹੈ ਉਸੇ ਤਰੀਕੇ ਨਾਲ ਸਾਨੂੰ ਚੱਲਣਾ ਚਾਹੀਦਾ ਹੈ। ਸੁਣ ਬਾਬਰ ਸ੍ਰੀ ਮੁਖ ਤੇ ਬਾਣੀ, ਸਰਦਾ ਅਧਿਕ ਹਿਰਦੈ ਮਹਿ ਠਾਨੀ। ਬਾਬਰ ਨੇ ਜਦੋਂ ਗੁਰੂ ਨਾਨਕ ਸਾਹਿਬ ਜੀ ਕੋਲੋਂ ਇਸ ਤਰੀਕੇ ਨਾਲ ਬਚਨ ਸੁਣੇ ਤੇ ਉਹਨੇ ਮਨ ਦੇ ਵਿੱਚ ਗੁਰੂ ਪ੍ਰਤੀ ਬੜੀ ਸ਼ਰਧਾ ਤੇ ਸਤਿਕਾਰ ਜਿਹੜਾ ਸੀ ਉਹ ਲੈ ਕੇ ਆਂਦਾ। ਕਲਾਵਾਨ ਮਨ ਲਖੇ ਵਿਸਾਲਾ, ਬੰਧਨ ਕਰ ਬੋਲਿਓ ਤਿਹ ਕਾਲਾ। ਬੰਧਨ ਕਰਕੇ ਦੋਵੇਂ ਹੱਥ ਜੋੜ ਕੇ ਸਤਿਗੁਰੂ ਜੀ ਨੂੰ ਕਹਿਣ ਲੱਗਾ, ਕੀ ਕਹਿੰਦਾ ਹੈ ਕਿ ਕਲਾਵਾਨ ਸਤਿਗੁਰੂ ਜੀ, ਤੁਸੀਂ ਮੈਨੂੰ ਬੜੇ ਪਹੁੰਚੇ ਹੋਏ ਕਲਾਵਾਨ ਲੱਗਦੇ ਹੋ। ਵੇਖੋ ਇਹ ਵੀ ਬੜੀ ਵੱਡੀ ਕਲਾ ਹੈ, ਇਹ ਵੀ ਬੜਾ ਵੱਡਾ ਜ਼ਿਗਰਾ ਚਾਹੀਦਾ ਹੈ ਕਿ ਬਾਬਰ ਦੇ ਸਾਹਮਣੇ ਖਲੋ ਕੇ ਉਹਨੂੰ ਕਹਿ ਦਿੱਤਾ ਜਾਏ, ਬਾਬਰ ਤੂੰ ਜਾਬਰ ਹੈ, ਤੂੰ ਬਾਬਰ ਨਹੀਂ ਹੈ, ਤੂੰ ਜਾਬਰ ਹੈ, ਤੇਰੇ ਜ਼ੁਲਮ ਨੇ ਮਜ਼ਲੂਮਾਂ ਦੀ ਕਤਲੋ ਗਾਰਤ ਕੀਤੀ ਹੈ, ਕਿੰਨਾ ਮਨੁੱਖਤਾ ਦਾ ਨੁਕਸਾਨ ਕੀਤਾ ਹੈ ਤੇਰਿਆਂ ਜ਼ੁਲਮਾਂ, ਤੇਰਿਆਂ ਸਿਪਾਹੀਆਂ ਨੇ, ਤੇ ਤੇਰੇ ਵੱਡਾ ਵਰਗਾ ਵੱਡਾ ਕੋਈ ਕਾਤਲ ਨਹੀਂ, ਕੋਈ ਜ਼ਾਬਰ ਨਹੀਂ, ਕੋਈ ਜ਼ੁਲਮੀ ਨਹੀਂ ਹੈ, ਇਸ ਤੋਂ ਵੱਡੀ ਹੋਰ ਕਰਾਮਾਤ ਕੀ ਹੋ ਸਕਦੀ। ਉਹ ਆਪਣੇ ਮਨ ਵਿੱਚ ਇਹ ਸੋਚਦਾ ਹੈ ਕਿ ਬਾਬਾ ਨਾਨਕ ਬੜੇ ਕਲਾਵਾਨ ਨੇ, ਬੜੀਆਂ ਕਲਾ ਦੇ ਮਾਲਕ ਹਨ, ਤੇ ਦੋਵੇਂ ਹੱਥ ਜੋੜ ਕੇ ਉਹ ਸਤਿਗੁਰੂ ਜੀ ਨੂੰ ਅਰਜ ਕਰਦਾ ਹੈ, ਸਤਿਗੁਰੂ ਵਾਸਤੇ ਆਪਣੇ ਮਨ ਵਿੱਚ ਸ਼ਰਧਾ ਲਿਆਉਂਦਾ ਹੈ। ਕਰਾਮਾਤ ਮੁਝ ਕੋ ਦਿਖਲਾਵੋ, ਕਿਤਕ ਸਖਤ ਹੈ ਸਰਬ ਬਤਾਵੋ। ਤੇ ਦੋਵੇਂ ਹੱਥ ਜੋੜ ਕੇ ਕਹਿੰਦਾ ਹੈ ਵੀ ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਕਰਾਮਾਤ ਵਿਖਾਓ।
मैं कुछ करामात वेखना चाहुंना तुहाडे विच किन्नी कु ताकत है करामात है ओ मैनू दिखावो। तुम खुदाए के अधिक प्यारे किदो खुदाए आप तन तारे। तुसी खुदा दे बड़े प्यारे हो, तुहाडियां गल्लां बड़ियां चंगियां ने, बड़ियां प्यारियां ने, खुदा दे नेड़े हो। मैनू इउं लगदा है जिवें खुदा ने आप ही तन धारिया होवे। सुन कर बोले कृपा सहत है, करा मात को कहर कहत है। कृपा सहत सतगुरु गुरु नानक साहब जी बाबर दी गल सुन के बोले, बाबर करा मात कहर दा ना है। इस घर विच करा मात नहीं, इस घर दे विच मालक दे हुकम दी पालना करन दी गल सिखाई जांदी है। इत्थे करामात वास्ते थां नहीं है, करामात ते कहर दा दूजा नां है। जा चले हो जो होवै चित चाहे, इस थर कर मन डोलो नाहे। जो मन दे विच ना इस गल नूं चंगी तरह धारण कर लै भी रब जी जिहड़ा ना ओ उस दी शरीके बाजी, करामात विखाउण वाले रब दा शरीका करन वाले ने, उन्दे नाल शरीके बाजी नहीं कीती जा सकती। इस लई मन नूं टिका के रखना ही सब तों वड्डी करामात है। बाबर के रहो तो बड़ भागा, सुन कै बचन चरण अनुरागा। बाबर दे बड़े वड्डे भाग, गुरु नानक साहब दे बचन सुन के ते चरणा दे प्रति उन्ने मन विच बड़ा प्यार भरिया। प्रेम खुदाए मगन मन जानी, आते भेट भांग की हुण। बाबर ने ना गुरु नानक साहब जी बारे सोचिया भी ये खुदा नूं बड़ा प्यार करन वाले ने, खुदा नूं बड़ा प्यार करदे ने, इस करके इन्हां दे अगे कुछ भेटा रखनी चाहीदी है। ते ओ भेटा की रखनी चाहीदी है संगत जी, ये आपां कल दे दीवाना दे विच सरवण करांगे। सतगुरु साहब जी रहमत करन जिन्नियां भी संगतां आप जी दर दे उत्ते जड़ी जुड़े हो, सतगुरु गुरु ग्रंथ साहिब महाराज जी अपनी छत्र छाया हेठ समूह संगतां दे सिर ते मेहर भरिया हथ गुरसिखी जीवन नाम दी दात चढ़दी कला बख्शिश करन, सभना दीआं मनोभावनावां संपूर्ण करन। कोटान कोट शुकराना है सतगुरु गुरु ग्रंथ साहिब जी दा, जिन्हां दी अपार रहमत होई सदका आप जी दे इन्हां स्थानां दे उत्ते बैठ के ते गुरमत विचारां दी इतिहास दी लड़ी दी सांझ आप जी दे नाल पाउण दे योग बनाया है। तहि दिलों धन्नवादी हाँ आप समूह संगतां दा, सारे ही प्रबंधक साहिबानां दा, सत्कारयोग गुरु घर दे वजीर साहिबानां दा, कोटान कोट शुकराना फिर दोबारा गुरु ग्रंथ साहिब महाराज जी दा। भुल्लां चुक्कां मेरियां ने बख्शन लैणियां, आओ एक बार अखीरलियां पंक्तियां कह के समाप्ति करिए जी। बाबर के रहो तो बड़ भागा, सुन कै बचन चरण अनुरागा। प्रेम खुदाए मगन मन जानी, या ते भेट भांग की आने। वाहिगुरु जी का खालसा, वाहिगुरु जी की फतेह।